वीडियो शुरू करने तो पहले जेकर तुसी साडे चैनल नू हले तक सब्सक्राइब नहीं कीता तां हेठां लाल रंग दा सब्सक्राइब बटन दिता होवेगा उस ते क्लिक करके चैनल सब्सक्राइब जरूर कर लो। आओ हुण अगे खबर वल वधदे हां। आखिर की है पूरा मामला? सारिआं नू प्यार भरी सति श्री अकाल। मैं तुहाडा अपना गल वड़ैच च मसला गंभीर है। सो भी तुसी इह दसो लाल किले की किन्ने गल की सी? लाल किले ते जाण दी तां कोई गल नहीं सी, सगों गल जदों 3-4 हफ्ते पहलां उठी तां असीं कहिंदे सी कोई आपां लाल किले दी इट्टां नहीं लियाउणियां, आपां कोई पार्लीमेंट दीआं कुर्सियां नहीं लियाउणियां, आपां बिल रद्द कराउणे ने, बिल रद्द कराउणे ने। तां लाल किले दी ते गल किसे ने कीती नहीं सी। जिहड़े अज कहिंदे ना मसला दोस्तो इह नहीं है कि उत्थे झंडा केसरी झुल्लिया नहीं झुल्लिया, तिरंगा उतरिया नहीं उतरिया, इह मसला नहीं है। मसला इह सी कि आपां लाल किले ते तां जाणा ही नहीं सी, पर लाल किले ते गिआ होइआ कौं? उत्थे झंडा तां ही झुल्लिया ना जे उत्थे गए आ, लाल किले ते तां जाणा ही नहीं सी, उह क्यों गए आपां? बाकी मैं कहानी तुहानूं फिर जे क्योंकि मैं विच सी धरने दे मैं तुहानूं दसूंगा। लाल किले ते इक चाल दे राहीं बंदिआं दी एजेंसियां दे मिली भुगत दे राहीं उत्थे क्यों भेजिआ गिआ? उहदे च पहलां सरकार दे सारे बंदे सी कि इत्थे केसरी झंडा प्लैनिंग सी, सब केसरी झंडा झुल्लिआ जाऊगा, फिर सरकार वालों गोदी मीडिया वालों प्रचारिया जाऊगा क्या देखो असी कहिंदे सी इह खालिस्तानी ने इह सिखां ने इह खालिस्तानी मसला है, इहदे च कोई किसान नहीं है। उत्थों फिर टकराव होगा, उत्थे लाल किले च लखां च लोग होणगे, उधरों पुलिस वालों ते इहदे विच जिहड़े RSS दे बंदे छड्डे पुलिस दी वर्दी च, उहदे नाल उत्थे किसान आगूआं नूं गोली मारी जाऊगी 2-4 नूं, उत्थे हुड़दंग मचूगा, दंगे होणगे, सिख वर्सिज भारत फिर दुबारा बणूगा कि इह देखो इह खालिस्तान चाहुंदे आ। उहदे च पर सरकार फेल होगी, सरकार 5% कामयाब हुई है, उहनूं हुण जिहड़ा तेल दे रहा कुछ अपने उह उत्थे आउंदा मैं, है ना। इह इह सी सारी सिस्टम जो हुण देख रहे हां आपां, दिमाग नाल सोचियो बई। ते जो हुण उह कह रहे ने कि खालिस्तान, हुण की हो रहा? कल भी दंगे होण लगे सी हरियाणे च, पर लोक समझदार ने, हुण उह दंगे कराउण दी पूरी अज भी उत्थे जिवें बंदे भेजदे कि वापस जाण वापस जाण। हुण इहदे च रोल किन्ने निभाया, किवें निभाया? इहदे च रोल दीप सिद्धू ने निभाया, इहदे च रोल जिहड़ी भंदेर होरां दी जथेबंदी आ उन्हां ने निभाया। एक दिन पहलां प्रॉपर मीटिंग हुई है, इह रात नूं इन्हां ने स्टेज कैप्चर कीती। मैनूं इह दस्सो जिहड़ी स्टेज ते उह आम बंदे बोल रहे सी पहली उह रात नूं कि ट्रालियां वी नाल लिजावांगे, साडे कोई आई कार्ड नहीं चैक कर सकदा, ये वो, क्यों बई जे उत्थे कुछ हो गया ते होया? हुण उह बंदे कल किते नहीं दिखे, तुसीं मैनूं कोई एक वीडियो दिखा दो उन्हां बंदिआं दी। कल सारा दिन परेड दे विच 26 तरीक नूं परेड दे विच दीप सिद्धू किते नहीं सी, उहदी सिद्धी एंट्री लाल किले हुंदी है उदू पहला। हुण जिहड़ा दीप सिद्धू कह रहा कि मैं किवें कला उकसा गया, मैं किवें अगे लैके लै गया, वह दसदे किवें होई वह, क्योंकि असी विच सी। उहदे विच की होया जदों असी तुरे ना, परेड बहुत चंगी तुर रही सी, साडियां स्नैपचैट वीडियो पईआं तुसीं देख सकदे हो, इंटरव्यू पईआं। हुण जिथों जिहड़ा अपने जत्थेबंदियां ने रूट सी कि उत्थों यूटर्न मारना है, उत्थे सरकार ने बैरीकेट लाए, बसां लाइयां, बसां हटातियां, ते जिथों मुड़ना सी सो मुड़न वाले पासे सरकार ने बंद करता, तो उत्थे आपदे एजेंसियां दे बंदे घड़ते कि जो लोग मुड़ना भी चाहणगे मुड़ना दिओ, ते रिंग रोड खोलता, उत्थों रिंग रोड खोलता। उत्थे असीं स्टिल रुके, कुछ काफ़ी हज़ारां च बंदे अगे लंघे, 3-4 हज़ार। असीं कमर गरेवाल मैं उत्थे जथेबंदियों तो जिहड़े आगू संयुक्त मोर्चे नूं पुछिया, हरिंदर नूं भेजिया सी कि पुछ के आ यार गौं भमड़ना है कि उत्थे, मतलब इन्ना तनाव का माहौल सी कि लोगों उत्थे जनसियां का घट्टो घट्ट 1000 बंदा कि नहीं, रिंग रोड जत्थे आगू सारे उत्थे सी, उन्हां दी चलन नहीं दित्ती, दर्शन पाल वर्ग जिहड़े कहिंदे ना आगू है नहीं सी उत्थे सी, ते उत्थे भंदेर जिप्सी ते चढ़िया, वह गड्डी ते चढ़िया, असीं खुद सानू कंवर गरेवाल का नाम लैके गरेवाल साहब रिंग रोड ते जदों असीं उधर मुड़न लगे, फिर मैं कहा असीं डिसीजन लिया कि नहीं असीं लोग नहीं छड्डणे अगे, लोगों नूं कितें अगों रिंग रोड तो मोड़ लियावांगे, हुण इत्थे वापस जाने आ तां अगे लोगों नूं आणा कुछ हो गया। उत्थों असीं दोस्तों गए, मैं परमात्मा नूं हाजर नाज कहिंदा जे कुछ वी झूठ होवे इक बच्चा उहदी सहुं खा के कहिंदा मैं, ठीक आ। उत्थों गए नाल गए ਜਿੱਥੇ ਅਸੀਂ ਜਾ ਰਹੇ ਸੀ ਕਿ ਅੱਗੇ ਨਾਲ ਦੇ ਨਾਲ ਗੱਲ ਹੋ ਸੀ ਕਿ ਜਿਉਂ ਵੀ ਅੱਗੋਂ ਰਿੰਗ ਰੋਡ ਜਿਹੜਾ ਚਲੋ ਜਿਹੜਾ ਭੰਦੇਰ ਨੇ ਦਿੱਤਾ ਉੱਥੋਂ ਰਿੰਗ ਰੋਡ ਤੋਂ ਮੋੜ ਲਿਆਵਾਂਗੇ, ਕਿਉਂਕਿ ਦੂਜੇ ਪਾਸਿਓਂ ਪੁਲਿਸ ਨਹੀਂ ਬੰਦ ਕਰਤਾ, ਸਾਰੀ ਮਿਲੀ ਭੁਗਤ ਸੀ ਕਿ ਕਿਸੇ ਦਾ ਬੱਸ ਨਹੀਂ ਸੀ ਚੱਲ ਰਿਹਾ ਉੱਥੇ, ਜਿਹੜੇ ਪਹਿਲੇ ਜਿਹੜਾ ਬੈਰੀਕੇਡ ਤੋੜਿਆ ਅਤੇ ਜਿਹੜਾ ਤੋੜਿਆ ਉਹ ਤਾਂ ਖੁੱਲ੍ਹ ਗਿਆ, ਜਿੱਥੋਂ ਮੁੜਨਾ ਸੀ ਉਹ ਬੰਦ ਕਰਤਾ। ਹੁਣ ਉਦੋਂ ਬਾਅਦ ਰਿੰਗ ਰੋਡ ਜਦੋਂ ਜਾਂਦੇ ਹਾਂ, ਜਿਹੜੇ ਰਿੰਗ ਰੋਡ ਤੋਂ ਮੋੜ ਮੁੜਨਾ ਸੀ ਉੱਥੋਂ ਬੈਰੀਕੇਡ ਹਲਕਾ ਜਿਹਾ ਲਾਇਆ, ਜਿੱਥੋਂ ਆਪਾਂ ਦੇਖ ਰਹੇ ਹਾਂ ਅੱਥਰੂ ਗੈਸ ਦੇ ਗੋਲੇ, ਉਦੋਂ ਤੱਕ ਸਾਡੇ ਨਾਲ ਇੱਕ ਬੰਦਾ ਚੜ੍ਹ ਗਿਆ, ਸਾਡੀ ਗੱਡੀ 'ਤੇ ਚੜ੍ਹਿਆ। ਉਹ ਕਹਿ ਰਿਹਾ ਵੀ ਅੱਗੇ ਕਿੱਥੇ ਜਾਣਾ?
ਉਹ ਕਹਿੰਦਾ ਅੱਗੇ ਜਾਣਾ ਅੱਗੇ ਨੇ ਸਾਰੇ ਥੋੜ੍ਹਾ ਜਦੋਂ ਅੱਗੇ ਉਹ ਮੋੜ ਲੰਘ ਜਾਂਦੇ ਹਾਂ ਜਿੱਥੋਂ ਮੁੜਨਾ ਸੀ ਉਦੋਂ ਬਾਅਦ ਕਹਿੰਦਾ ਲਾਲ ਕਿਲੇ 'ਤੇ ਜਾਣਾ ਲਾਲ ਕਿਲੇ 'ਤੇ ਸਾਡੇ ਬਈ ਹੋਸ਼ ਉੱਡ ਗਏ ਹੋਸ਼ ਉੱਡ ਗਏ ਕਿ ਲਾਲ ਕਿਲੇ 'ਤੇ ਅਤੇ ਉਹ ਬੰਦਾ ਸੀ ਜਿਹੜਾ ਦੀਪ ਰਾਂ ਦੇ ਨਾਲ ਰਹਿੰਦਾ ਸੀ ਸੁਖਪ੍ਰੀਤ ਉਦੋਂ ਕੇ ਉਹਨੇ ਪੰਧੇਰ ਨਾਲ ਗੱਲ ਕਰਾਈ ਜਿਹੜਾ ਕਹਿੰਦਾ ਨਾ ਪੰਧੇਰ ਕਹਿੰਦਾ ਲੋਕ ਘੋੜਾ ਮਾਰ ਕੇ ਬੈਰੀਗੇਟ ਟੁੱਟ ਗਿਆ ਪੇ ਪੰਧੇਰ ਨੇ ਪਰਮਾਤਮਾ ਦੀ ਸੌਂ ਪੰਧੇਰ ਦੀ ਗੱਲ ਹੋਈ ਪੰਧੇਰ ਕਹਿੰਦਾ ਲਾਲ ਕਿਲੇ 'ਤੇ ਆ ਜਾਓ ਆਪਣੀ ਸਰਕਾਰ ਨਾਲ ਮੀਟਿੰਗ ਚੱਲ ਰਹੀ ਹੈ ਬਿੱਲ ਤਾਂ ਅੱਜ ਰੱਦ ਹੋਣਗੇ ਪਰਮਾਤਮਾ ਮੈਨੂੰ ਯਾਰ ਬੱਚੇ ਦੀ ਸੌਂ ਕਿ ਬਿੱਲ ਤਾਂ ਰੱਦ ਹੋਣਗੇ ਲਾਲ ਕਿਲੇ 'ਤੇ ਆ ਜਾਓ ਸਾਡਾ ਮੱਥਾ ਠਣਕ ਗਿਆ ਕਿ ਨਹੀਂ ਲੋਕ ਮਰਵਾਉਣਗੇ ਅਸੀਂ ਕਿਹਾ ਨਹੀਂ ਜਾਣਾ ਨਾਲ ਦੇ ਨਾਲ ਉਦੋਂ ਕਿਹਨੇ ਫੋਨ ਕੱਢਿਆ ਕਿ ਆਹ ਦੇਖੋ ਆਪਣੇ ਇੱਥੇ ਲੋਕਾਂ ਨੇ ਝੰਡਾ ਚਲਾ ਤਾ ਉੱਥੋਂ ਪਹਿਲਾਂ ਵੀ 2.5-3 ਕਿਲੋਮੀਟਰ ਲਾਲ ਕਿਲੇ ਤੋਂ ਪਹਿਲਾਂ ਇੱਕ ਮੋੜ ਯੂ ਟਰਨ ਵੱਜਦਾ ਉੱਥੋਂ ਕਮਰ ਬੰਦਾ ਕਹਿੰਦਾ ਨਹੀਂ ਆਪਾਂ ਲੋਕ ਨਹੀਂ ਯਾਰ ਲੋਕ ਉੱਥੇ ਗਲਤ ਕੰਮ ਹੋਊਗਾ ਉਦੋਂ ਤੱਕ 2,000 ਬੰਦਾ ਜਿਹੜਾ ਆਪਣਾ ਲਾਲ ਕਿਲੇ 'ਤੇ ਉਹਦੇ 'ਚੋਂ 1,000 ਬੰਦਾ ਏਜੰਸੀਆਂ ਦਾ ਆਪਣਾ 1,000 ਕੁ ਜਿਹੜੇ ਪਹੁੰਚ ਗਏ ਉਹ ਬਾਹਰ ਹੀ ਉਹ ਅੰਦਰ ਨਹੀਂ ਵੜੇ ਉਹ ਟਰੈਕਟਰਾਂ 'ਤੇ ਲਾਲ ਕਿਲੇ ਦੇ ਸਾਹਮਣੇ ਜਿਹੜੇ ਖੜ੍ਹੇ ਸੀ ਜਿਹੜੇ ਆਪਾਂ ਟਰੈਕਟਰ ਦੇਖ ਰਹੇ ਹਾਂ ਉਹ ਜਿਹੜੇ ਬਾਅਦ 'ਚ ਮੁੜ ਗਏ ਸੀ ਅਤੇ ਉਹਦੇ 'ਚ ਕੀ ਹੋਇਆ ਜਦੋਂ ਅਸੀਂ ਖੜ੍ਹੇ ਉੱਥੇ ਕਮਰ ਬਾਈ ਪੈਂਦਾ ਫਿਰ ਆਪਾਂ ਲੋਕਾਂ ਨੂੰ ਸੰਗਤ ਨੂੰ ਪੁੱਛ ਲੈਂਦੇ ਹਾਂ ਜੋ ਸੰਗਤ ਦਾ ਫੈਸਲਾ ਹੋਊਗਾ ਅਸੀਂ ਉੱਥੇ ਖੜ੍ਹੇ ਪ੍ਰੋਪਰ ਅਨਾਊਂਸਮੈਂਟ ਕੀਤੀ ਕਿ ਆਪਾਂ ਇੱਥੋਂ ਯੂ ਟਰਨ ਮਾਰੀਏ ਜੋ ਜਥੇਬੰਦੀਆਂ ਕਹਿੰਦੀਆਂ ਸੀ ਆਪਾਂ ਉਹ ਕਰੀਏ ਅਤੇ ਆਪਾਂ ਇੱਥੋਂ ਮੁੜੀਏ ਆਪਾਂ ਲਾਲ ਕਿਲੇ 'ਤੇ ਨਹੀਂ ਜਾਣਾ ਵੀ ਕੁਝ ਵੀ ਹੋ ਸਕਦਾ ਜੋ ਜਥੇਬੰਦੀਆਂ ਦਾ ਹੁਕਮ ਸੀ ਸੰਗਤ ਨੇ ਅਸੀਂ 3 ਜਗਾਰੇ ਬੋਲੇ ਸੀ ਉਹਦੇ ਨਾਲ ਦੇ ਛੱਡੇ ਆ ਉੱਥੋਂ ਸੰਗਤ ਕਹਿੰਦੀ ਠੀਕ ਹੈ ਜੇ ਤੁਸੀਂ ਕਹਿੰਦੇ ਹੋ ਠੀਕ ਆ ਅਸੀਂ ਤੁਰੇ ਹਾਂ ਜਿਵੇਂ ਉੱਥੇ ਆਹ ਮੋੜ ਹੈ ਇੱਕ ਮੋੜ ਸਿੱਧਾ ਲਾਲ ਕਿਲੇ ਨੂੰ ਇੱਕ ਇੱਥੋਂ ਯੂ ਟਰਨ ਨੂੰ ਇੱਕ ਇੱਥੋਂ ਦੂਜੇ ਪਾਸੇ ਨੂੰ ਗਾਜ਼ੀਆਬਾਦ ਮਾਨੇਸਰ ਨੂੰ ਅੱਗੇ ਜਿਹੜਾ ਰੋੜਾ ਮੈਂ ਉੱਥੇ ਵੇਖ ਕੇ ਦੱਸ ਸਕਦਾ ਨਾ ਉਦੋਂ ਬਾਅਦ 2-3 ਕਿਲੋਮੀਟਰ ਉੱਥੋਂ ਲਾਲ ਕਿਲਾ ਥੱਲੇ ਥੱਲੇ ਜਿਹੜਾ ਰੋਡ ਨਿਕਲ ਜਾਂਦਾ ਜਦੋਂ ਇੱਥੋਂ ਯੂ ਟਰਨ ਲੈਣ ਲੱਗਦੇ ਹਾਂ ਆਹ ਜਿਹੜੇ ਇੱਥੋਂ ਆਹ 3 ਰਾਹ ਜਾਂਦੇ ਨੇ ਇੱਕ ਇੱਥੋਂ ਹੈ ਇੱਕ ਆਹ ਇੱਕ ਹੈ ਜਦੋਂ ਅਸੀਂ ਐਂ ਯੂ ਟਰਨ ਇੱਥੇ ਹਲੇ ਮਾੜਾ ਜਿਹਾ ਮੋੜ ਮੁੜਦੇ ਹਾਂ ਸਾਡੇ ਨਾਲ 250-300 ਜਿਹੜਾ ਅੱਗੇ ਮੋਟਰਸਾਈਕਲ ਸੀ ਉਹ ਤੁਰਦਾ ਨਾਲ ਦੇ ਨਾਲ ਜਿੱਥੇ ਉੱਥੋਂ ਏਜੰਸੀਆਂ ਦੇ ਬੰਦੇ ਨਿਕਲਦੇ ਆ ਇੱਕ ਦੀ ਮੇਰੇ ਕੋਲ ਫੋਟੋ ਵੀ ਹੈ ਅਤੇ ਉਹ ਬੰਦਾ ਜਿਹਦੇ ਨਾਲ ਮੇਰੀ ਆਰਗੂਮੈਂਟ ਹੋਈ ਉਹ ਕਹਿੰਦਾ ਲਾਲ ਕਿਲਾ ਅਸੀਂ ਤੁਰੇ ਅਸੀਂ ਫਿਰ ਗੱਡੀ ਰੋਕੀ ਅਸੀਂ ਗੱਡੀ ਰੋਕਿਆ ਯਾਰ ਉਹਨਾਂ ਨੇ ਜਿਹੜਾ ਯੂ ਟਰਨ ਨਾਲ ਮੋੜ ਸੀ ਉਹ ਬੰਦ ਕਰਤਾ ਅਤੇ ਦੂਜੇ ਵੀ ਲਾਲ ਕਿਲਾ ਵਾਲਾ ਖੋਲ੍ਹਤਾ ਵੀ ਇੱਧਰ ਨੂੰ ਜਾਣ ਅਸੀਂ ਤਿੰਨੇ ਮੈਂ ਹਰਫ ਕਮਰ ਗੁਲਜ਼ਾਰੀ ਹਰਿੰਦਰ ਅਸੀਂ ਉੱਤਰ ਕੇ ਆਏ ਕਿ ਸਾਡੇ ਨਾਲ 2-3 ਮਨਸੱਜਣ ਹੋਰ ਸੀ ਕਿ ਇੱਥੋਂ ਯਾਰ ਆਪਾਂ ਇੱਥੇ ਨਾ ਰੁਕੀਏ ਇੱਧਰ ਲਾਲ ਕਿਲੇ 'ਤੇ ਨਹੀਂ ਜਾਣਾ ਆਪਾਂ ਤਾਂ ਇੱਥੋਂ ਵਾਪਸ ਜਾਣਾ ਲਾਲ ਕਿਲੇ 'ਤੇ ਆਪਣਾ ਜਾਣ ਦਾ ਕੋਈ ਅਨਾਊਂਸਮੈਂਟ ਨਹੀਂ ਸੀ ਨਾ ਕੋਈ ਜਾਣਾ ਪਰ ਉੱਥੇ ਜੈਂਟਸ ਘੱਟੋ ਘੱਟ 3-4 ਅਸੀਂ ਸਿਰਫ 4-5 ਏਜੰਸੀਆਂ ਦੇ ਬੰਦੇ ਨਾਲ ਆਏ ਅਤੇ ਅਸੀਂ ਜਦੋਂ ਉਹਨਾਂ ਨੂੰ ਰਿਕੁਐਸਟ ਕੀਤੇ ਸਾਡੇ ਗਲ ਕਮਰ ਨੂੰ ਕਹਿੰਦੇ ਉੱਥੇ ਗੁਲਜ਼ਾਰੀ ਨਾਲ ਗੱਲ ਹੋਈ ਉਹ ਕਹਿੰਦਾ ਧੱਕੇ ਮਾਰੋ ਇਹਨੂੰ ਸਾਲੇ ਨੂੰ ਧੱਕੇ ਮਾਰੋ ਇਹਨੂੰ ਧੱਕੇ ਮਾਰ ਕੱਢ ਦਿਓ ਇਹਨੂੰ ਇਹ ਲਾਲ ਕਿਲੇ 'ਤੇ ਜਾਣਾ ਲਾਲ ਕਿਲੇ ਜਾਣਾ ਸਾਡੇ ਗਲ ਪੈਣ ਨੂੰ ਆਏ ਅਸੀਂ ਉੱਥੇ ਨਾਲ ਦੀਆਂ ਗੱਡੀ ਬੈਠੇ ਫਿਰ ਉਦੋਂ ਤੱਕ ਵਹਾਅ ਬਹਿ ਗਿਆ ਪਿੱਛੋਂ ਕੋਈ ਇੰਨੀ ਤਾਂ ਦੁਨੀਆ ਆਉਂਦੀ ਸੀ ਪਰ ਜਿਵੇਂ ਜਿਵੇਂ ਜਿਹੜੇ ਲੋਕ ਲਾਲ ਕਿਲੇ ਨੂੰ ਜਾਣੇ ਸਮਝ ਪੈ ਰਹੀ ਸੀ ਉਹ ਲੋਕ ਮੁੜਨ ਲੱਗ ਗਏ ਸੀ ਅੱਗੋਂ ਉਹ ਲਾਲ ਕਿਲੇ ਦੇ ਅੱਗੋਂ ਯੂ ਟਰਨ ਲੈ ਕੇ ਵਾਪਸ ਮੁੜਨ ਲੱਗ ਗਏ ਸੀ ਉਦੋਂ ਬਾਅਦ ਜਥੇਬੰਦੀ ਨਾਲ ਗੱਲ ਹੁੰਦੀ ਹੈ ਕਿ ਪਰ ਹੁਣ ਉਦੋਂ ਬਾਅਦ ਮਸਲਾ ਵੀ ਉਦੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਝੰਡੇ ਝੂਲ ਗਏ ਉੱਥੇ ਆਹ ਚੀਜ਼ ਹੋਊਗੀ ਮਤਲਬ ਖਲਾਰਾ ਪੈ ਗਿਆ ਮੀਡੀਆ 'ਚ ਚੱਲਣ ਲੱਗ ਗਿਆ ਕਿ ਖਾਲਿਸਤਾਨ ਦੀ ਘੁਸਪੈਠ ਹੋਊਗੀ ਇਹ ਹੋ ਗਿਆ ਉਹ ਗਿਆ ਏਜੰਸੀਆਂ ਦੇ ਬੰਦੇ ਸੀ ਆਪਣੇ ਬੰਦਿਆਂ ਨੇ ਗੇਮ ਪਲੈਨ ਕੀਤੀ ਹੈ ਉਹਦੇ 'ਚ ਦੀਪ ਸਿੱਧੂ ਪੰਧੇਰ ਇਹ ਸਾਰੇ ਬੰਦੇ ਸ਼ਾਮਿਲ ਸੀ ਹੋਰ ਸੁਣੋ ਉਦੋਂ ਕਿ ਬਈ ਸਾਡੀ ਗੱਡੀ 'ਤੇ ਚੜਿਆ ਹੁਣ ਇਹ ਨਹੀਂ ਪਤਾ ਉਹ ਯੂਜ਼ ਕਿਵੇਂ ਹੋਇਆ ਉਹ ਕਿਵੇਂ ਸੀ ਨਾਲ ਮਿਲਿਆ ਸੀ ਕਿ ਇਮੋਸ਼ਨਲੀ ਯੂਜ਼ ਹੋਇਆ ਅਤੇ ਵੀਰ ਸਿੰਘ ਵੀ ਸੀ ਜਦੋਂ ਅਸੀਂ ਲੋਕਾਂ ਨੇ ਕਿਹਾ ਕਿ ਲਾਲ ਕਿਲੇ ਵੱਲ ਨਹੀਂ ਮੁੜਨਾ ਆਪਾਂ ਵਾਪਸ ਜਾਣਾ ਜਿੱਥੇ ਜਿੱਥੇ ਬੰਦੇ ਨੇ ਉਦੋਂ ਨਾਲ ਉੱਤਰ ਕੇ ਉਹ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ ਅਤੇ ਸਾਡੇ ਉੱਥੇ ਮਤਲਬ ਗਲ ਪੈਣ ਨੂੰ ਆਏ ਲੋਕ ਹੈ ਨਾ ਅਜਾ ਸ਼ਰਿਆਮ ਪਤਾ ਲੱਗ ਰਿਹਾ ਸੀ ਕਿ ਉਹ ਬੰਦੇ ਆਪਣੇ ਕਿਸਾਨ ਨਹੀਂ ਸੀ ਪਹਿਲੀ ਵਾਰ ਚਿਹਰੇ ਦੇਖੇ ਅਲੱਗ ਚਿਹਰੇ ਸੀ ਉਹ ਅਤੇ ਉਸ ਤੋਂ ਬਾਅਦ ਹੁਣੇ ਮੈਂ ਤੁਹਾਨੂੰ ਕਹਾਣੀ ਦੱਸਦਾ ਕਿਵੇਂ ਕਿਉਂ ਪਲੈਨ ਕੀਤੀ ਗਈ ਉਹਦੇ 'ਚ ਇੱਕ ਚੀਜ਼ ਸੁਣੋ ਜਿਹੜਾ ਰਿੰਗ ਰੋਡ ਸੀ ਉਹਦੇ 'ਤੇ ਕਿਤੇ ਵੀ ਪੁਲਿਸ ਨਹੀਂ ਸੀ ਦੂਜੇ ਪਾਸੇ ਤਾਂ ਜਿਹੜੇ 3 ਰੂਟ ਨੇ ਉਹਦੇ ਤਾਂ ਜਿਹੜਾ ਵੀ ਕੋਈ ਬੈਰੀਕੇਡ ਨੂੰ ਮਾੜੀ ਜਿਹੀ ਕੋਈ ਲੱਤ ਲੁੱਤ ਮਾਰਦਾ ਸੀ ਡੰਡੇ ਮਾਰਦੀ ਸੀ ਪੁਲਿਸ ਪਰ ਰਿੰਗ ਰੋਡ ਦੇ ਉੱਤੇ ਇੱਕ ਥਾਂ 'ਤੇ ਸਿਰ ਪਹਿਲੇ ਨਾਕ ਤੋਂ ਬਾਅਦ ਇੱਕ ਥਾਂ 'ਤੇ ਨਾਕਾ ਸੀ ਉਹ ਵੀ ਉੱਤੇ ਜਿਵੇਂ ਲੋਕ ਤੁਰਨ ਵਾਲੀ ਜਿਹੜੀ ਉਹ ਸੜਕ ਹੁੰਦੀ ਆ ਕ੍ਰੋਸਿੰਗ ਉਹ ਵੀ ਮੀਡੀਆ ਨੂੰ ਦੇਣ ਲਈ ਵੀ ਮਸਾਲਾ ਦੇਣ ਲਈ ਵੀ ਆਹ ਦੇਖੋ ਉੱਥੇ ਸਿਰਫ ਹਲਕੇ ਜਿਹੇ ਬੈਰੀਕੇਡ 2 ਟਿੱਪਰ ਲਾਏ ਉਹ ਲੋਕਾਂ ਨੇ ਟਾਈਮ ਨਾਲ ਤੋੜਤੇ ਅੱਗੇ ਲੋੜ ਸੀ ਖੁਦ ਫੋਨ 'ਤੇ ਪੰਧੇਰ ਨੇ ਕਿਹਾ ਕਿ ਦਿੱਲੀ ਲਾਲ ਕਿਲੇ 'ਚ ਜਾਣਾ ਇਹਨਾਂ ਨੂੰ ਸਭ ਪਲੈਨ ਸੀ ਇਹ ਨਾਲ ਮਿਲ ਕੇ ਆਪਾਂ ਨੂੰ ਬਦਨਾਮ ਕਰਨ ਲਈ ਮੋਰਚਾ ਫੇਲ ਕਰਨ ਲਈ ਕਿ ਉੱਥੇ 'ਚ ਆਉਣਗੇ ਜਦੋਂ ਅੱਗ ਆਉਣਗੇ ਲੋਕਾਂ ਨੂੰ ਉੱਥੇ ਆਪਸ 'ਚ ਲੜਾ ਕੇ ਅਤੇ ਖਾਲਿਸਤਾਨ ਬਣ ਦਾ ਕਿ ਇਹ ਤਾਂ ਖਾਲਿਸਤਾਨੀ ਨੇ ਇਹ ਚੀਜ਼ ਕਰਕੇ ਲੋਕ ਸਾਰੇ ਵਿਰੋਧ 'ਚ ਹੋ ਜਾਣਗੇ ਅਤੇ ਕੱਲ੍ਹ ਨੂੰ ਉੱਥੇ ਖੇਰੂ ਹੋ ਜੂਗਾ ਸਾਨੂੰ ਵੀ ਗੋਲੀ ਵੱਜ ਸਕਦੀ ਸੀ ਕਿਸੇ ਨੂੰ ਵੀ ਐਡਾ ਵੱਡਾ ਮਤਲਬ ਬਲੰਡਰ ਸੀਗਾ ਹੁਣ ਮੈਂ ਤੁਹਾਨੂੰ ਦੱਸਦਾ ਇਹ ਕਿਉਂ ਸਿਸਟਮ ਸਾਰਾ ਦੀਪ ਸਿੱਧੂ ਦੇ ਜਿਹੜੇ ਕਹਿੰਦੇ ਨੇ ਕਿ RSS ਦਾ ਬੰਦਾ ਹੈਗਾ ਹੁਣ ਇਹ ਤਾਂ ਗੱਲ ਹੋ ਗਈ ਕੱਲ੍ਹ ਦੀ ਸਾਰੀ ਕਿ ਕਿਉਂ ਕੀਤਾ ਗਿਆ ਕਿਉਂ ਰੂਟ ਬਦਲਿਆ
कि बंदे नहीं सी मरवाने आप बिल रद्द करवाना सी, आप जन शक्ति दिखानी सी, तो उदू बाद सरकार ते प्रेशर पैना सी। हुण अज तुसी आ ला लो 24 तरीक तो 4 दिन रूट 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 चली गया, बिलों वाला मसला खत्म। हुण की चल रहा, लाल खालिस्तान लाल किला चंगा किया माड़ा किया, झंडा चलौता चंगा किया माड़ा किया, मैनू ऐ दसो झंडे खालसे दे कदों झूलदे आ, जदों साडी जित हुंदी आ की उह झंडा झूल के साडी जित होगी, जिहड़े कहिंदे ना चंगा, जिहड़े कहिंदे ना चंगा होया खालसा इस दा साडी तां जित होगी। झंडे टंगे नहीं जांदे, गुरु दे खालसे दे झंडे फहराए जांदे आ, जित दे निशान लाए जांदे आ। कि उह झंडा जिन्ना टाइम उह झंडा टंगिया रहा इन्ना इन्ने टाइम तक कुंडी लाउण दे, कुंडी नहीं लाउण देंदे बिजली वाले, कुंडी लथ जांदी आ। ते फिर दसो दीप सिद्धू दी एंट्री, सवेरे उह खड़ा जिहड़े लाल किले दे विच चिड़ी फर नहीं मारदी, चिड़ी आम रूटीन च चिड़ी फर नहीं मारन दिंदी, ते 26 जनवरी वाले दिन दीप सिद्धू उहदे च उत्थे किवें पहुँच गया, तो 100-200 बंदा किवें पहुँच गया उत्थे, पुलिस की वीडियो, पुलिस आम फिर रही, पुलिस ने रोकण की, जदों आखिर नूं दीप की धक्का मुक्की तो हुई होगी लाल किले के उत्ते चढ़न की, तो धक्का मुक्की की वीडियो कोई देखी है किसी ने? फिर आपां नूं तां मंगिया कोई सैकल नहीं दिंदा, दीप सिद्धू नूं मोटरसाइकिल किन्ने देता? सब प्लैन से कि इत्थों निकलूगा, इत्थे आ स्पीच बोलूगा। उन्हें कल 26 तरीक दो मिनट दियां लाइव पाया, एक लाइव वो डिलीट कर गया उहदा स्क्रीनशॉट पिया मेरे कोल, पर उदों जदों तक रिकॉर्डिंग लानी सी उदों तक डिलीट कर गया वो, है ना, के क्योंकि उहदे ते फिर उफासदा सीगा, पता लगदा सीगा, एक पिया एक डिलीट कर गया वो, उत्थों भजदा। जे वह सच्चा सी, जे वह सच्चा सी तो खड़दा फिर उत्थे खड़दा। मेरी गल सुनो, झंडे ये जंगा अज नवे तरीके की जंग, अज लड़ाई संवाद की लड़ाई है, गलबात टेबल टॉक की लड़ाई है। जेडे लोग कहते ना झंडे पहला झूले, पहला किमें लड़ाइया होंदिया सी, पहला जंगा लड़िया जांदिया सी, राजे दीयां जंगा होंदिया सी, है ना, कि उहदे च की हुंदा सी जदों आपां लखां बंदा एक राजे ने दूजे राजे का मारता, जिहड़े किले दे विच राजा रहिंदा सी ਉਹ ਕਿਲ੍ਹਾ ਫਤਿਹ ਕਰ ਲਿਆ, ਉੱਥੋਂ ਕਿਲ੍ਹੇ 'ਚ ਉਹ ਰਾਜੇ ਨੂੰ ਮਾਰ ਦਿੱਤਾ ਜਾਂਦਾ ਜਾਂ ਬਾਹਰ ਕੱਢ ਦਿੱਤਾ ਜਾਂਦਾ, ਅਤੇ ਉਸ ਰਿਆਸਤ ਦੇ ਅੰਦਰ ਜਿਹੜੀ ਸੰਗਤ ਹੁੰਦੀ ਸੀ, ਜਿਹੜੀ ਦੁਨੀਆ ਹੁੰਦੀ ਸੀ, ਉਹ ਨਵੇਂ ਉਹ ਜਿਹੜਾ ਬੰਦਾ ਕਿਲ੍ਹਾ ਜਿੱਤਦਾ ਸੀ ਉਹਨੂੰ ਰਾਜਾ ਮੰਨ ਲੈਂਦੀ ਸੀ, ਉਹਦੀ ਗੁਲਾਮ ਹੋ ਜਾਂਦੀ ਸੀ। ਕਿ ਆਪਣਾ ਇਸ ਝੰਡੇ ਚਲਾਉਣ ਨਾਲ ਇੱਦਾਂ ਹੋਇਆ? ਆਪਣਾ 10 ਮਿੰਟ ਝੰਡਾ ਨਹੀਂ ਚਲਾਇਆ ਗਿਆ ਅਤੇ ਦੁਨੀਆ 'ਚ ਅੱਗ ਲੱਗ ਗਈ? ਕੀ ਇਸ ਜੇ ਅੱਗ ਲੱਗ ਜਾ ਰੱਬ ਸੁੱਖ ਰੱਖੇ ਹਾਲੇ, ਇਹਦੇ ਨਾਲ ਖਾਲਿਸਤਾਨ ਦਾ ਮੁੱਦਾ, ਸਿੱਖਾਂ ਦਾ ਅਤੇ ਬਾਕੀ ਦੇਸ਼ ਦਾ ਮੁੱਦਾ ਬਣਾ ਕੇ ਜਿਹੜੇ ਪੰਜਾਬ ਤੋਂ ਬਾਹਰ ਮਹਾਰਾਸ਼ਟਰ ਯੂਪੀ ਸਿੱਖ ਰਹਿੰਦੇ, ਕੀ ਆਪਾਂ ਉਹ ਮਰਵਾ ਦੇਣੇ ਸੀ? ਜਿਹੜੇ ਕਹਿੰਦੇ ਨਾ ਜੱਥੇਬੰਦੀਆਂ ਨੇ ਰੂਟ ਕਿਉਂ ਬਦਲਿਆ, ਉਹ ਪੁੱਤ ਮਰਵਾ ਦੇਣੇ ਸੀ ਆਪਾਂ? ਉਹ ਪੁੱਤ ਮਰਵਾ ਦੇਣੇ ਸੀ? ਜੇ ਲਾਲ ਕਿਲ੍ਹੇ 'ਤੇ ਝੰਡਾ ਚੜ੍ਹਾਇਆ ਸੀ ਫਿਰ ਉੱਥੇ ਖੜ੍ਹਨਾ ਸੀ ਤਾਂ ਅਗਲੀ ਸਵੇਰ ਨੂੰ ਸਾਡਾ ਰਾਜ ਹੁੰਦਾ ਅਤੇ ਅਸੀਂ ਬਿੱਲ ਰੱਦ ਕਰਾਉਂਦੇ ਅਤੇ ਦੁਨੀਆ ਨੂੰ ਅਸੀਂ ਆਪਣੇ ਤਰੀਕੇ ਨਾਲ ਚਲਾਉਂਦੇ? ਕੀ ਇੱਦਾਂ ਹੋਇਆ? ਇੱਦਾਂ ਨਹੀਂ ਹੋਇਆ, ਸਿਰਫ ਉੱਥੇ ਜਲੂਸ ਕੱਢਿਆ ਅਸੀਂ, ਆਪਣਾ ਆਪਣੀ ਇਨਸਲਟ ਕਰਾਈ ਹੈ। ਜਿੱਦਣ ਅਸੀਂ ਬਿੱਲ ਰੱਦ ਕਰਾ ਦਾਂਗੇ ਖਾਲਸੇ ਦੇ ਨਿਸ਼ਾਨ ਤਾਂ ਕੁਦਰਤੀ ਆਪਣੇ ਆਪ ਝੂਲੇ ਜਾਣੇ ਆ, ਕਿ ਪੰਜਾਬ ਨੇ ਅਗਵਾਈ ਕੀਤੀ ਬਿੱਲ ਰੱਦ ਹੋਏ, ਕਿ ਸਾਡੇ 'ਚ ਨਿਸ਼ਾਨ ਨਹੀਂ ਝੂਲੇ ਜਾਣਗੇ, ਕਿ ਸਾਡੀ ਦੁਨੀਆ 'ਤੇ ਜਿੱਤ ਨਹੀਂ ਹੋਊਗੀ? ਹੁਣ ਇਹ ਕਰਾਇਆ ਕਿਉਂ ਗਿਆ? ਇਹਦੇ ਨਾਲ ਇੱਕ ਤਾਂ ਸਾਨੂੰ ਖਾਲਿਸਤਾਨ ਬਣਾ ਕੇ ਜਿਹੜੀ ਸਾਨੂੰ ਇੰਟਰਨੈਸ਼ਨਲੀ ਸਪੋਰਟ, ਲਾਲ ਕਿਲ੍ਹਾ ਹੀ ਕਿਉਂ ਚੁਣਿਆ ਗਿਆ ਉਹ ਦੱਸਦਾ, ਜਿਵੇਂ ਵਾਈਟ ਹਾਊਸ ਦੀ ਬਹੁਤ ਅਹਿਮੀਅਤ, ਉਵੇਂ ਆਪਣੇ ਦੇਸ਼ ਲਾਲ ਕਿਲ੍ਹੇ ਦੀ ਬਹੁਤ ਅਹਿਮੀਅਤ ਆ। 15 ਅਗਸਤ 26 ਜਨਵਰੀ ਆਪਾਂ ਉੱਥੇ ਮਨਾਉਂਦੇ ਹਾਂ। ਹੁਣ ਦੱਸੋ, ਹੁਣ ਇਹਦੇ ਨਾਲ ਕੀ ਹੋਇਆ? ਜਿਹੜੀ ਲਾਲ ਕਿਲ੍ਹੇ 'ਤੇ ਜਾਣ ਨਾਲ ਉਹ ਗੱਲ ਜਿਹੜੀ ਪ੍ਰਚਾਰੀ ਗਈ ਹੈ ਖਾਲਿਸਤਾਨੀ ਸੀ, ਉਹਦੇ ਨਾਲ ਜਿਹੜੀ ਸਾਨੂੰ ਇੰਟਰਨੈਸ਼ਨਲੀ ਸਪੋਰਟ ਮਿਲ ਰਹੀ ਸੀ, ਬਾਹਰਲੀਆਂ ਕੰਟਰੀਆਂ ਦੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਸਪੋਰਟ ਦੇ ਰਹੇ ਸੀ, ਹੁਣ ਦੇਸ਼ ਦੀ ਨੈਸ਼ਨਲ ਸਿਕਿਉਰਿਟੀ ਦਾ ਮੁੱਦਾ ਬਣਾ ਕੇ ਲਾਲ ਕਿਲ੍ਹੇ ਨੂੰ, ਉਹ ਸਾਡੀ ਸਪੋਰਟ ਬੰਦ ਹੋ ਗਈ? 1000 ਤੋਂ ਉੱਤੇ ਮੀਡੀਆ ਵਾਲੇ ਬਾਹਰੋਂ ਲੋਕ ਆਏ ਸੀ, ਅਲ ਜਜ਼ੀਰਾ BBC ਵਰਗੇ ਆਏ ਸੀ, ਉਹ ਰਿਪੋਰਟ ਹੁਣ ਕਿਵੇਂ ਸਾਡੇ ਪੱਖ ਦੀ ਦੇ ਸਕਦੇ ਆ, ਅਤੇ ਬਾਹਰਲੇ ਕਿਵੇਂ ਰਿਪੋਰਟ ਕਰਨਗੇ ਕਿਉਂਕਿ ਮੀਡੀਆ ਨੇ? ਇਹ ਕਿਉਂ ਚਾਲ ਸੀ ਕਿ ਇਹ ਵੱਖਵਾਦੀ ਬਣਾ ਕੇ ਇੰਟਰਨੈਸ਼ਨਲ ਸਪੋਰਟ UNO ਤੱਕ ਗੱਲ ਕਿਸਾਨਾਂ ਦੀ ਨਾ ਜਾਵੇ, ਤਾਂ ਅਸੀਂ ਬਿੱਲ, ਤਾਂ ਜੋ ਬਿੱਲ ਰੱਦ ਨਾ ਕਰਨੇ ਪੈਣ? ਸਰਕਾਰ ਨੇ ਐਡੀ ਵੱਡੀ ਚਾਲ ਚੱਲੀ, ਦੀਪ ਸਿੱਧੂ ਨੂੰ ਕਿਵੇਂ ਵਰਤਿਆ? ਮੈਂ ਹੁਣ ਉੱਥੇ ਆਉਣਾ, ਇਹ ਤਾਂ ਸੀ ਨਾ ਕਿ ਆਪਣੀ ਕੀ ਆਪਣੀ ਜਿੱਤ ਹੋਗੀ, ਕਿ ਉਹ ਝੰਡੇ ਨਾਲ ਆਪਣੇ ਬਿੱਲ ਰੱਦ ਹੋ ਗਏ, ਬਿੱਲ ਵਾਲਾ ਤਾਂ ਮਸਲਾ ਹੀ ਆਪਾਂ ਖਤਮ ਕਰਤਾ। ਮੇਰੀ ਬਾਹਰਲੇ ਭਰਾਵਾਂ ਨੂੰ ਬੇਨਤੀ ਆ ਹੁਣ ਤੱਤੇ ਤੱਤੇ ਬਿਆਨ ਦੇ ਕੇ ਇੱਥੇ ਮੁੰਡੇ ਨਾ ਮਰਵਾ ਦਿਓ। ਮੈਂ ਇਹ ਬਾਅਦ 'ਚ ਗੱਲ ਕਰੂੰਗਾ, ਪਹਿਲਾਂ ਦੀਪ ਦੀ ਗੱਲ ਕਰਦਾ ਮੈਂ। ਹੁਣ ਮੇਰਾ ਵੀਡੀਓ ਲੰਮਾ ਹੋ ਜੂਗਾ, ਪਰ ਯਾਰ ਬਹੁਤ ਵਾਰ ਗੱਲਾਂ ਨਹੀਂ ਹੋਣੀਆਂ ਇਹ ਅੱਜ। ਅਸੀਂ ਇਹ ਜਿਹੜਾ ਕਿਸਾਨੀ ਮੋਰਚੇ ਤੋਂ ਜੁੜੇ, ਮੈਂ 15 ਸਤੰਬਰ ਤੋਂ ਜੁੜਿਆ, 25 ਸਤੰਬਰ ਨੂੰ ਦੀਪ ਸਿੱਧੂ ਨੂੰ ਅਸੀਂ ਕਲਾਕਾਰਾਂ ਨੇ ਅੱਗੇ ਲਾਇਆ, ਦੀਪ ਸਿੱਧੂ ਨਾਲ ਸ਼ੰਭੂ ਬਾਰਡਰ 'ਤੇ ਗਏ, ਉੱਥੋਂ ਅਸਲੀ ਤਾਂ ਕੰਮ ਉੱਥੋਂ ਚੱਲਿਆ ਨਾ ਬਾਅਦ ਕਿਸਾਨਾਂ ਨਾਲ, ਜਦੋਂ ਆਮ ਜਨਤਾ ਵੀ ਜੁੜੀ ਹੈ, ਯੂਨੀਅਨ ਨਾਲ ਜੁੜੀ ਹੈ ਕਿ ਆਪਾਂ ਯਾਰ ਬਿੱਲ ਰੱਦ ਕਰਾਉਣੇ ਆ। ਉਦੋਂ ਬਾਅਦ ਉਹ 25 ਸਤੰਬਰ ਤੋਂ ਬਾਅਦ 29 ਸਤੰਬਰ ਨੂੰ ਸਾਡੀ ਪਹਿਲੀ ਮੀਟਿੰਗ ਹੁੰਦੀ ਹੈ ਕਿਸਾਨ ਜਥੇਬੰਦੀਆਂ ਅਤੇ ਕਲਾਕਾਰਾਂ ਦੀ। ਕਲਾਕਾਰਾਂ ਦੇ ਵਿੱਚ ਲੱਖਾ ਸਿਧਾਣਾ,
ਤੇ ਦੀਪ ਨੂੰ ਲੀਡ ਦਿੰਦੇ ਹਾਂ। ਦੀਪ ਉੱਥੇ ਟੇਬਲ 'ਤੇ ਲੀਡ ਕਰਦਾ, ਅਸੀਂ ਸਾਰੇ ਕਲਾਕਾਰ, ਜਸ ਬਾਜਵਾ, ਮੈਂ, ਕਮਰ ਗਰੇਵਾਲਾ, ਹਰ ਚੀਮਾ, ਰੁਪਿੰਦਰ ਹਾਂਡਾ, ਹੋਰ ਕਿੰਨੇ ਕਲਾਕਾਰ ਹਨ, ਲੱਖਾਂ ਵੀ ਅਜੇ ਕਲਾਕਾਰਾਂ ਨੂੰ ਆਇਆ, ਸਾਡੇ ਨਾਲ ਵਧੀਆ ਗੱਲਬਾਤ ਕਰਦਾ, ਜਥੇਬੰਦੀਆਂ ਨਾਲ ਵਧੀਆ ਗੱਲਬਾਤ ਕਰਦਾ, ਜਥੇਬੰਦੀਆਂ ਉੱਠ ਕੇ ਜਾਂਦੀਆਂ ਨੇ, ਨਾਲ ਦੀ ਨਾਲ ਕਹਿੰਦਾ ਜਥੇਬੰਦੀਆਂ ਤਾਂ ਚੋਰ ਨੇ, ਆਪਾਂ ਤਾਂ ਇਕੱਲੇ ਜਾਵਾਂਗੇ, ਮੈਂ ਤਾਂ ਸ਼ੰਭੂ ਇਕੱਲਾ ਬੈਠੂੰਗਾ। ਪਹਿਲਾਂ ਉਸੇ ਦਿਨ ਹੀ ਕਿ ਮੈਂ ਨਹੀਂ ਇਹਨਾਂ ਨਾਲ ਰਹਿੰਦਾ। ਉਦੋਂ ਬਾਅਦ ਅਸੀਂ ਤਾਂ ਦੂਰ ਹੋ ਗਏ ਕਿ ਯਾਰ ਜਥੇਬੰਦੀਆਂ ਨਾਲ ਜ਼ਬਾਨ ਕੀਤੀ ਆ, ਹਾਲੇ ਆਪਾਂ ਤਾਂ ਇਹਨਾਂ ਦਾ ਕੁਛ ਵੇਖਿਆ ਨਹੀਂ, ਆਪਾਂ ਕਿਵੇਂ ਚੋਰ ਕਹਿ ਸਕਦੇ ਹਾਂ। ਉਦੋਂ ਬਾਅਦ ਬਈ ਅਸੀਂ ਇਹਦੇ ਨਾਲ ਫਿਰ ਵੀ ਮੈਂ ਮਿਲਿਆ, ਉਦੋਂ ਬਾਅਦ ਇਹ ਤਾਂ ਨਹੀਂ ਮਿਲੇ, ਇਹਦੇ ਨਾ ਸ਼ੰਭੂ ਦੇ ਨਾਲ ਹੋਟਲ ਹੈ, ਹਰਪ੍ਰੀਤ ਦੇਵਗਨ ਇਹਦਾ ਪ੍ਰੋਡਿਊਸਰ ਹੈ, ਉਹ ਇਹਦੇ ਨਾਲ ਰਹਿੰਦਾ, ਉਹਦੇ ਨਾਲ ਮੈਂ ਮਿਲਿਆ ਕਿ ਨਹੀਂ ਯਾਰ ਆਪਾਂ ਬਈ ਨਾਲ ਰਹੀਏ ਜਾਂ ਕੀ ਸਿਸਟ ਕੀ ਕਰਨਾ ਪ੍ਰੋਗਰਾਮ। ਉਦੋਂ ਦੋ ਦਿਨਾਂ ਬਾਅਦ ਉਹਦੇ ਜਿੱਥੇ ਸ਼ੰਭੂ ਬਾਰਡਰ ਉੱਥੋਂ 4-5 ਕਿਲੋਮੀਟਰ ਹੀ ਹਰਪ੍ਰੀਤ ਦਾ ਲਿੰਕ ਰੋਡ 'ਤੇ ਇੱਕ ਹੋਟਲ ਹੈ, ਉੱਥੇ ਹਰਪ੍ਰੀਤ ਦੇਵਗਨ ਨੇ ਦੀਪ ਸਿੱਧੂ ਨਾਲ ਉੱਥੇ ਮੀਡੀਆ ਉੱਥੇ ਮੈਨੂੰ ਕਹਿੰਦਾ ਕਿ ਆਪਾਂ ਨਵੀਂ ਪਾਰਟੀ ਤੀਜੀ ਧਿਰ ਖੜੀ ਕਰਾਂਗੇ, ਇੱਥੋਂ ਆਹ ਚੈਨਲ ਆਪਣੇ ਨਾਲ ਨੇ, ਆਹ ਬੰਦੇ ਆਪਣੇ ਨਾਲ ਨੇ, ਉਹ ਬੰਦੇ ਜਿਹੜੇ ਬਾਅਦ 'ਚ ਇਹਨੂੰ ਉਹ ਵੀ ਛੱਡ ਗਏ, ਇਹਨਾਂ ਨੇ ਮੈਨੂੰ ਮੇਰੇ ਬੱਚੇ ਦੀ ਸਹੁੰ, ਮੇਰੇ ਬੱਚੇ ਦੀ ਸਹੁੰ, ਮੈਨੂੰ ਜਿਹਦੀ ਮਰਜ਼ੀ ਸਹੁੰ, ਜਿਹੜੇ ਮਰਜ਼ੀ ਗੁਰਦੁਆਰੇ 'ਚ ਕਿ ਆਪਾਂ ਫਰੰਟ ਬਣਾਵਾਂਗੇ ਅਤੇ ਆਪਾਂ ਦਾ ਬਸ ਚੱਕ ਦਾਂਗੇ ਫੱਟੇ। ਹੁਣ ਉਦੋਂ ਬਾਅਦ ਮੇਰੇ ਮੈਂ ਵੀ ਦੂਰ ਹੋ ਗਿਆ, ਮੈਂ ਨਹੀਂ ਉਦੋਂ ਬਾਅਦ ਮਿਲਿਆ ਕਿ ਇਹਦੀ ਤਾਂ ਗਲਤ ਚੱਲਣ, ਅਸੀਂ ਬੋਲੇ ਕਿਉਂ ਨਹੀਂ ਸੀ ਕਿ ਨਹੀਂ ਯਾਰ ਆਪੇ ਲੋਕਾਂ ਨੂੰ ਸਮਝ ਆ ਜੂਗੀ, ਲੋਕਾਂ ਨੂੰ। ਹੁਣ ਇਹ ਦੱਸੋ ਇਹ ਉੱਥੇ ਸ਼ੰਭੂ ਕਿਉਂ ਬੈਠਾ, ਇਹ ਜੇ ਇਹਨੇ ਇਹ ਕੀ ਗੱਲ ਕਰਦਾ ਸੀ, ਬਿੱਲਾਂ ਦੀ ਤਾਂ ਗੱਲ ਹੀ ਨਹੀਂ ਸੀ ਕਰਦਾ, ਇਹਦੀਆਂ ਕੋਈ ਵਰਜੀ ਵੀਡੀਓ ਕੱਢ ਲਓ, ਆਪਾਂ ਨੂੰ ਤਾਂ ਆਪਣਾ ਵੱਖਰਾ ਰਾਜ, ਇਹ ਉਹ ਹੋਰ ਗੱਲਾਂ ਕਰਦਾ ਸੀ, ਕਿਉਂ ਕਰਦਾ ਸੀ? ਇੱਕ ਗੱਲ ਯਾਦ ਰੱਖ ਲਿਓ ਦੋਸਤੋ, RSS ਦਾ ਬੰਦਾ ਕਿਉਂ ਕਿਨਿਆ ਸੀ? RSS ਜਿਹੜੇ ਕਹਿੰਦੇ ਨਾ, ਇਹ ਤਾਂ ਕਹਿੰਦਾ ਯਾਰ ਮੈਂ RSS ਦਾ ਬੰਦਾ ਨਹੀਂ, ਇਹ ਤਾਂ ਗੱਲ ਸਿੱਖੀ ਦੀ ਕਰਦਾ, ਇਹ RSS ਦਾ ਕਿਵੇਂ ਹੋ ਸਕਦਾ? RSS ਕਿਵੇਂ ਲੜਦੀ ਆ, RSS ਕਿਵੇਂ ਲੜਦੀ ਆ? RSS ਕਹਦੇ ਆ ਮਰਦਾਂ ਵਾਂਗੂ ਆਪਣੇ ਵਾਂਗੂ ਲੜਾਈ ਨਹੀਂ ਲੜਦੀ, ਆਹਮਣੇ ਸਾਹਮਣੇ ਦੀ ਲੜਾਈ ਨਹੀਂ ਲੜਦੀ। RSS ਜਿਵੇਂ ਦਾ ਦੁਸ਼ਮਣ, ਉਹ ਦੁਸ਼ਮਣ ਉਵੇਂ ਦੀ ਬਣ ਕੇ ਦੁਸ਼ਮਣ ਦੇ ਵਿੱਚ ਆਉਂਦੀ ਹੈ, ਦੁਸ਼ਮਣ ਨੂੰ ਥੱਲਿਓਂ ਵੱਢਣਾ ਸ਼ੁਰੂ ਕਰਦੀ ਹੈ, ਪਿੱਠ 'ਚ ਛੁਰੇ ਮਾਰਨਾ ਸ਼ੁਰੂ ਕਰਦੀ ਹੈ। ਇਹਨੇ ਸਾਡੇ ਇਮੋਸ਼ਨ ਨਾਲ ਖੇਡਿਆ, ਸਾਡੀਆਂ ਸਿੱਖੀ ਦੀਆਂ ਗੱਲਾਂ ਕਰਕੇ, ਸੰਤਾਂ ਦੀ ਗੱਲ ਕਰਕੇ ਕਿ ਯਾਰ ਇਹ ਤਾਂ ਸਾਡਾ ਬੰਦਾ। ਹੁਣ ਇਵੇਂ ਸਾਨੂੰ ਨਾ ਪਹਿਲਾਂ ਉੱਥੋਂ ਇਹ, ਕਿਉਂਕਿ ਇਹਨਾਂ ਨੂੰ ਪਤਾ ਸੀ RSS ਨੂੰ, ਇਹ BJP ਨੂੰ ਪਤਾ ਸੀ ਕਿ ਕਿਸਾਨੀ ਬਿੱਲ ਲਿਆਉਣੇ ਨੇ, ਵਿਰੋਧ ਹੋਊਗਾ, ਇਹਨੂੰ ਉੱਥੋਂ ਹੀ ਸਿੱਖੀ ਦੀਆਂ ਗੱਲਾਂ ਇਹਨੇ ਬੰਬੇ ਤੋਂ ਕਰਨੀਆਂ ਸ਼ੁਰੂ ਕੀਤੀਆਂ। ਫਿਰ ਇੱਥੇ ਆਇਆ, ਫਿਰ ਇੱਥੇ ਆ ਕੇ ਸਾਡੇ ਉਦੋਂ ਤੱਕ ਇਹ ਮਨਾਂ 'ਚ ਆ ਗਿਆ ਕਿ ਯਾਰ ਬੜਾ ਘੈਂਟ ਬੰਦਾ, ਬੜਾ ਘੈਂਟ, ਸਾਨੂੰ ਵੀ ਲੱਗਦਾ ਸੀ ਬੜਾ ਘੈਂਟ ਬੰਦਾ, ਸਾਨੂੰ ਤਾਂ ਮਿਲਣ ਤੋਂ ਬਾਅਦ, ਅਸੀਂ ਮੀਟਿੰਗਾਂ ਕਰਨ ਤੋਂ ਬਾਅਦ ਪਹਿਲੀਆਂ 3-4 'ਚ ਇਹਨੂੰ ਅੱਗੇ ਲਾਇਆ ਯਾਰ, ਇਹਦੇ ਮਗਰ ਸੀ ਕਿ ਯਾਰ ਤੇਰੇ ਮਗਰਾਂ ਤੋਂ ਪੜ੍ਹਿਆ ਲਿਖਿਆ ਬੰਦਾ, ਜ਼ਰੂਰੀ ਨਹੀਂ ਕਿ ਬੰਦਾ ਜਿਹੜਾ ਚੰਗੀਆਂ ਗੱਲਾਂ ਕਰੂੰਗਾ ਬੰਦਾ ਸਹੀ ਹੋਵੇ। ਵੀਰੋ ਤੁਹਾਨੂੰ ਇੰਨਾ ਇਹਨਾਂ ਨੇ ਇੰਟੈਲੀਜੈਂਟ ਬਣਾ ਕੇ ਪੇਸ਼ ਕੀਤਾ, ਐਡਾ ਕਿ ਯਾਰ ਸਿੱਖੀ ਦਾ ਪ੍ਰਚਾਰਕ ਘੋਨਾ ਮੁੰਨਾ ਬੰਦਾ, ਅਤੇ ਗੱਲ ਐਡੀਆਂ ਐਡੀਆਂ ਵੱਡੀਆਂ, ਅਤੇ ਉਹ ਫਿਰ ਉਹਦੇ 'ਚ ਜਜ਼ਬਾ ਨਹੀਂ ਹੋਊਗਾ ਵਾਲ ਸਿਰ ਰੱਖਣ ਦਾ, ਹੈ ਨਾ, ਵਾਲ ਰੱਖਣ ਦਾ? ਪੂਰ ਸੰਪੂਰਨ ਸਿੱਖ ਕਿਵੇਂ ਨਹੀਂ ਹੋਊਗਾ, ਕਿਉਂਕਿ ਅੰਦਰੋਂ ਤਾਂ ਨਕਲੀ ਹੈ ਨਾ, ਸਕ੍ਰਿਪਟਡ ਬੋਲਦਾ, ਪ੍ਰੋਪਰ ਲਿਖ ਕੇ ਜੋ ਸਕ੍ਰਿਪਟ ਹੁੰਦੀ ਆ ਉਹ ਬੋਲਦਾ। ਉਹ ਤੋਂ ਬਾਅਦ ਮੈਂ ਦੱਸਦਾ, ਫਿਰ ਇਹ ਨਾ ਜਦੋਂ ਇਹਦਾ ਇਹ ਉੱਥੇ ਬੈਠਾ, ਇਹ ਪਰ ਸ਼ੰਭੂ ਇਹਨੇ ਅੱਡ ਆਪਦਾ ਲਾ ਲਿਆ, ਅਸੀਂ ਸਾਰੇ ਦੂਰ ਹੋ ਗਏ ਕਿ ਯਾਰ ਬੰਦਾ ਗਲਤ ਹੈ। ਹੁਣ ਇਹ ਦੱਸੋ ਉੱਥੇ ਕਿਉਂ ਬੈਠਾ? ਇਹ ਕਰਦਾ ਸੀ ਉੱਥੇ ਗਰਮ ਗੱਲਾਂ, ਗਰਮ ਗੱਲਾਂ ਕਰਦਾ ਰਿਹਾ, ਤੁਹਾਨੂੰ ਪਤਾ ਹੈ ਨਾ ਵੀ ਤੁਹਾਨੂੰ ਸਭ ਪਤਾ। ਜੇ ਹੁਣ ਇਹ ਜੇ ਸੱਚਾ ਸੀ, ਜੇ ਬਿੱਲ ਹੀ ਰੱਦ ਕਰਾਉਣੇ ਸੀ ਇਹਨੇ, ਇਹ ਜੰਤਰ ਮੰਤਰ ਵੀ ਤਾਂ ਬਹਿ ਸਕਦਾ ਸੀ, ਇਹਨੇ ਕਿਹੜਾ ਉੱਥੇ ਸ਼ੰਭੂ ਰਾਹ ਰੋਕਿਆ? ਤੁਹਾਨੂੰ ਪਤਾ ਲੋਕਾਂ ਦੀ ਉੱਥੇ ਮੁੰਡਿਆਂ ਦੀ ਇਹਦੇ ਨਾਲ ਜਦੋਂ ਇਹ ਇਕੱਲਾ ਬੈਠਾ ਆੜੀ ਵੀ ਹੋਈ ਕਿ ਤੂੰ ਰਾਹ ਨਹੀਂ ਰੋਕਣਾ ਤਾਂ ਫਿਰ ਇੱਥੇ ਬਹਿਣ ਦਾ ਕੀ ਫਾਇਦਾ, ਤਾਂ ਉੱਥੇ ਨਹੀਂ, ਇਹ ਕਹਿੰਦਾ ਨਹੀਂ ਆਪਾਂ ਰਾਹ ਨਹੀਂ ਰੋਕਣਾ, ਇਹ ਉਦੋਂ ਮੁੱਕ ਮਾਰ ਗਿਆ। ਜੇ ਐਵੇਂ ਬਹਿਣਾ ਸੀ ਫਿਰ ਤਾਂ ਇਹ ਜੰਤਰ ਮੰਤਰ ਬਹਿ ਸਕਦਾ ਸੀ, ਇਹ 4-5 ਜਣੇ ਬੈਠੇ ਸੀ ਇਹਦੇ, ਦੋ ਤੂੰ ਕਹਿੰਦਾ ਜਿਹੜਾ ਸ਼ੰਭੂ ਮੋਰਚਾ ਲਾਇਆ, ਇਹਦੀ ਕੋਈ ਮਰਜ਼ੀ ਵੀਡੀਓ ਕਰਾ ਲਓ, 2 ਮਹੀਨੇ ਦੇ ਅੱਗੇ 10-20 ਬੰਦੇ ਹੁੰਦੇ ਸੀ ਸਿਰਫ, ਕਿਸੇ ਨੇ ਸਪੋਰਟ ਨਹੀਂ ਸੀ ਕੀਤੀ ਇਹਨੂੰ, ਇਹ ਇਕੱਲੀ ਵੀਡੀਓ ਸਾਹਮਣੇ ਫਰੰਟ ਤੋਂ ਬਣਾਉਂਦਾ ਸੀ, ਬਾਹਰਲੇ ਸਾਡੇ ਭਰਾ ਭਾਵਕ ਹੋ ਜਾਂਦੇ। ਹਾਂਜੀ ਹਾਂਜੀ, ਸੋਰੀ ਵਿੱਚੋਂ ਫੋਨ ਆ ਜਾਂਦਾ, ਇਹ ਸਾਡੇ ਇਮੋਸ਼ਨ ਨਾਲ ਖੇਡਦਾ ਸੀ ਉੱਥੇ। ਫਿਰ ਇਹਨੇ ਮੇਰੀ ਗੱਲ ਸੁਣੋ, ਜਿਹੜੀਆਂ ਇਹ ਗੱਲਾਂ ਕਰਦਾ ਉਹ ਤਾਂ ਸਿਮਰਨਜੀਤ ਸਿੰਘ ਮਾਨ ਵੀ ਕਰਦੇ ਗੱਲਾਂ, ਉੱਥੇ ਜਿੱਥੇ ਇਹਨੇ ਸ਼ੰਭੂ ਲਾਇਆ ਸੀ, ਤੁਹਾਨੂੰ ਸੱਚ ਦੱਸ ਦਿੰਦਾ, ਜਿੱਥੇ ਇਹਨੇ ਸ਼ੰਭੂ ਲਾਇਆ ਸੀ ਆਪਣਾ ਸਾਰਾ ਮੋਰਚਾ, ਉਸੇ ਜਗ੍ਹਾ 'ਤੇ ਬਿਲਕੁਲ 50 ਮੀਟਰ 'ਤੇ ਬਿਲਕੁਲ ਟੈਂਟ ਦੇ ਨਾਲ ਟੈਂਟ ਸਿਮਰਨਜੀਤ ਮਾਨ ਦੇ ਬੰਦੇ ਬੈਠੇ ਆ, ਇਹਨਾਂ ਦੀ ਆਈਡੀਓਲੋਜੀ ਸੇਮ, ਗੱਲਾਂ ਇਹ ਸੇਮ ਕਰਦੇ ਸੀ, ਇਕੱਠੇ ਕਿਉਂ ਨਹੀਂ ਹੋਏ? ਕਿਉਂਕਿ ਬਾਹਰੋਂ ਜਿਹੜਾ ਗਰਮ, ਜਿਹੜੀਆਂ ਬਾਹਰ ਸਿੱਖੀ ਰੂਪ 'ਚ ਸਾਡੀਆਂ ਸਿੱਖੀ ਰੂਪ ਦੇ ਵਿੱਚ ਬਾਹਰ ਭੇਡਾਂ ਬੈਠੀਆਂ, ਸਾਨੂੰ ਸਾਡੇ ਇੱਥੇ ਬੰਦੇ ਮਰਵਾਉਣ ਨੂੰ ਬੈਠੀਆਂ, ਉਹਨੂੰ ਇਹਨਾਂ ਨੂੰ ਫੰਡ ਭੇਜ ਦੇ, ਉੱਧਰੋਂ ਇਹਨਾਂ ਨੇ ਫੰਡ ਲੈਣੇ ਉੱਧਰੋਂ, ਇਹ ਕਿਉਂਕਿ ਇਹ ਅਤੇ ਸਰਕਾਰ RSS ਜਿਹੜੀਆਂ ਸਿੱਖੀ ਰੂਪ 'ਚ ਉੱਧਰ ਭੇਡਾਂ ਬੈਠੀਆਂ ਸਾਨੂੰ ਗੁੰਮਰਾਹ ਕਰਦੀਆਂ, ਇਕੱਠੇ ਖੇਡਦੇ ਆ, ਉੱਥੇ ਗਰਮ ਗੱਲਾਂ ਨਹੀਂ ਤਾਂ ਉੱਥੇ ਸਰ ਜੇ ਦਿੱਲੀ ਕਰਦਾ ਤੈਨੂੰ ਗੱਲਾਂ ਨਹੀਂ ਸੀ ਕਰਨ ਦੇਣੀਆਂ, ਸਾਨੂੰ ਭਾਵਕ ਨਹੀਂ ਸੀ ਕਰਦਾ, ਸਾਡੇ ਇਮੋਸ਼ਨ ਨਾਲ ਨਹੀਂ ਸੀ ਖੇਡ ਸਕਦਾ। ਉਸ ਤੋਂ ਬਾਅਦ ਇਹ ਚੱਲੀ ਗਿਆ, ਹੁਣ ਜਿੱਦਣ ਦਿੱਲੀ ਆਉਣਾ ਸੀ 26
नवंबर नूं इहदे नाल कोई जथा नहीं सी, कोई बंदा नहीं सी, इह कल्ले ने अगे जदों मुंडिआं ने बैरीगेड तोड़े आ इह कल्ला, कोई उहदे नाल कोई दी वीडियो दिखा दो, फिर कल्ला जिथे तोड़ी गए पिछों इह नाल रलदा सी। हुण 26 तरीक नूं जदों पहुँचदे आ इह दिल्ली बंगला साहिब किवें पहुँच जांदा है, दिल्ली किवें पहुँच जांदा जदों किथे उह चिड़ी फड़ नहीं सी मारन दिंदी पुलिस, ते इहदी इक वीडियो पई है, इहदी वीडियो देखियो, इहदी लाइव पई है उस तरीक दी। इह कहिंदा मैनूं SSP इक चंगा मिल गया, मैनूं उहने स्कॉट करके अंदर भेजिआ। तुसीं दस्सो पुलिस वाला कोई SSP जिहड़ी सरकारी ड्यूटी, एड्डा प्रैशर होवे सेंटर सरकार दा स्कॉट करके अंदर भेज दू। हाँ इहनूं पुलिस लै के आई अंदर, इहनूं क्योंकि इहनूं वरतना सी, इहने नंबर बनाया। मैं कल्ला दस्सो किसान सारे पिछे ने, लखां दा किसान इकट्ठा, इहने अंदर जाके दिल्ली दे विच आह देखो मैं पहुँच गया दिल्ली, जिवें जवाकां वांगू दिल्ली पहुँच के किहड़े झंडे चलूते, क्या पहुँच गए दिल्ली। तो आप खुद कह रहा है कि मैनू पुलिस ने अंदर लैके आई, स्कॉट करके आई, पुलिस इहनू सारा कुछ कराउंदी रही। इहदी एक वीडियो आ देखो, ये कहिंदा उत्थे कि मेरी भी शनाख्त हो रही है, दसो इहदी शनाख्त हुंदी होई, इहदे फोन तो इहनू पुलिस नहीं सी ट्रेस कर सकदी। कहिंदा मेरी शनाख्त हो रही है कि मैं भी हुण इह परना बन्न के रखदा ना, कि मैं परना जिहा लाता, खालिस्तान की सिक्खी की गल करन वाला बंदा पुलिस की डर तो, पुलिस की शनाख्त तो परना गल च पालूगा। तुसी सिख हो, तुसी पुलिस के डर तो, भावें तुसी परना बन्नदे हो ना बन्नया हो, पर बन्नया होवे टेक ऑल वी सानूं पुलिस का डर है तो तू परना गल चो लाओगे, तुसी मर जाओगे, गला वड्या जाऊगा, परना गल चो नहीं लाओगे ना पग गल चो लाओगे। तो आ कहिंदा नाले इहदी शनाख्त तां मोने की है, परना बन के दसोगे इहदा भेस लुकदा है। ये कहिंदा मेरी भी शनाख्त होती तां मैं परना जिहा भी गल च ला लिया। आ सुन लो उल्ट बोलिया। फिर इहदी कोई स्पीच कढ लो, कोई स्पीच कढ लो, इन्हे हिंदू भरावां बारे गल नहीं की, मुसलमान भरावां बारे गल नहीं की, सिर्फ सिख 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 सिख, क्यों हिंदू भरा इहदे नाल टुट्टण ते उह BJP नूं वध सपोर्ट करन के, इह तां यार साडे लई खतरनाक आ। हुण कल लाल किले वाले झंडे ते जिहड़े हुण पंजाब च हिंदू बैठे आ उहनां दे मन च डर पाता, क्योंकि 22 च जदों इलैक्शन लड़ना ते उह सारी हिंदू वोट BJP नूं पवे। इहदे बंदे ने हरप्रीत ने कहा कि इहनां दे हुण चाल की सी वी BJP इक तां इत्थे इक तां किसानी संघर्ष नूं ढा लाउणी, इक हिंदुआं दे विच इहनां प्रति डर पा के BJP दी वोट नूं होर वड्डा पक्का करना, क्योंकि कांग्रेस दा उदां बुरा हाल है कि 25-30 सीटां इह BJP लिजाऊगी, बाकी इह अपना वक्खरा फ्रंट बना के उह रल के सरकार बनाउणगे। इत्थों तक सोची बैठे आ कि हुण आ देखो इहने उत्थे झंडा चला के, हुण जिहड़े हिंदू भरा डराए कि नहीं डराए, अपने दिल ते हत्थ रख के देखो। हुण दसो इह उत्थे रात नूं, हमेशा ये रात नूं लाइव करदा, 12-1 बजे रात नूं लाइव करदा निहंग सिंघां कोल फौजां कोल बह के। निहंग सिंघ फौजां हुण आपां यार सिक्खी नाल जुड़े आ, निहंग सिंघ फौजां तां 24 घंटे सिक्खी नाल जुड़ियां, उहनां नूं इमोशनल करके उहनां नूं वरतन लई, क्योंकि आपां इमोशनल बंदे आ यार, आपणीआं भावनां नाल खेड के आपां जिथे मर्जी आपां ला सकदे आ, कोई भावक हो जांदे आ, हैना। उहनां नूं भावक करदा रहा इह 2 महीने ते उह वरतिआ, पर ਉਹ ਵੀ ਉੱਥੇ ਨਹੀਂ, ਲਾਲ ਕਿਲੇ ਦੇ ਬਾਹਰ ਰਹੇ ਉੱਥੇ ਫੌਜਾਂ, ਦੇਖੋ ਨਿਹੰਗ ਸਿੰਘ ਫੌਜਾਂ ਵੀ ਵਿਚਾਰੀਆਂ ਉੱਥੇ ਨਕਲੀ ਨਿਹੰਗ ਬਣਾ ਕੇ ਨਾ, ਦੂਜੇ ਕਈ ਇੱਕ ਵੇਖੋ ਹੁਣ ਕਲੀਨ ਸ਼ੇਪ ਬੰਦਾ ਤੇ ਨਿਹੰਗਾਂ ਵਾਲੀ ਵਰਦੀ ਪਾਈ ਫਿਰਦਾ, ਇਹਨੂੰ ਲਾਲ ਕਿਲੇ 'ਤੇ ਚਿੜੀ ਵੀ ਨਹੀਂ ਫੜ ਮਾਰ ਸਕਦੀ, ਇਹ ਕਿਵੇਂ ਪਹੁੰਚਿਆ ਉੱਥੋਂ, ਕਿਵੇਂ ਫਿਰ ਜੇ ਭਾਤ ਤਾਂ ਫਿਰ ਨਿਕਲ ਕਿਵੇਂ ਗਿਆ, ਇਹ ਤਾਂ ਫੇਮਸ ਚਿਹਰਾ ਸੀ। ਹੁਣ ਇਹਨੇ 25 ਤਰੀਕ ਦੀ ਰਾਤ ਨੂੰ ਜਦੋਂ ਇਹਦਾ ਤਾਂ ਬੱਸ ਨਹੀਂ ਚੱਲਣ ਨੂੰ, ਅਸੀਂ ਵੀ ਯਾਰ ਫੇਲ ਹੋਊਗਾ ਕੰਮ, ਕਿਉਂਕਿ ਲੋਕ ਬਈ ਅਸੀਂ ਉੱਥੇ 24 ਘੰਟੇ ਧਰਨੇ 'ਚ ਰਹਿੰਦੇ ਹਾਂ, ਕੋਈ ਲੋਕਾਂ 'ਚ ਰੋਹ ਨਹੀਂ ਸੀ, ਲੋਕ ਸੀ ਕਿ ਜਿੱਥੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਉੱਥੇ ਹੀ ਜਾਵਾਂਗੇ। ਇਹ ਪੰਧੇਰ ਦੀ ਜਥੇਬੰਦੀ, ਇਹਨਾਂ ਦੀ ਮੀਟਿੰਗ ਹੋਈ, ਇਹਨਾਂ ਨੇ ਸਟੇਜ ਪਹਿਲਾਂ ਆਪ ਕੈਪਚਰ ਕਰਾਈ ਬੰਦਿਆਂ ਤੋਂ, ਫਿਰ ਇਹਨਾਂ ਨੇ ਆਪ ਐਂਟਰੀ ਕੀਤੀ, ਉੱਥੇ ਉਕਸਾਇਆ ਕਿ ਆਪਾਂ ਤਾਂ ਪੰਧੇਰ ਨਾਲ ਜਾਵਾਂਗੇ, ਅਤੇ ਗੱਲ ਹੋਈ, ਸਾਰਾ ਇਹ ਸਿਸਟਮ ਹੋਇਆ, ਸਰਕਾਰ ਦੇ ਨਾਲ ਵਰਤਿਆ। ਫਿਰ ਦੇਖੋ ਇੱਕ ਵਾਰ ਜਦੋਂ ਇਹ ਸ਼ੰਭੂ ਤੋਂ ਉਦੋਂ ਬੈਠਾ ਸੀ ਤਾਂ ਉਹ ਜਦੋਂ ਇਹਨਾਂ ਨੂੰ ਰੌਲਾ ਪੈਣਾ ਸੀ ਉਦੋਂ ਸਨੀ ਦਿਓਲ ਨੇ ਟਵੀਟ ਕੀਤਾ ਕਿ ਮੇਰਾ ਇਹਦੇ ਨਾਲ ਕੋਈ ਵਾਸਤਾ ਨਹੀਂ, ਉਹਨੂੰ ਕੀ ਲੋੜ ਸੀ ਉਦੋਂ ਟਵੀਟ ਕਰਨ ਦੀ, ਉਦੋਂ ਉਹਨੂੰ ਟਵੀਟ ਕੀ, ਅਤੇ ਕੱਲ੍ਹ ਫਿਰ ਸਨੀ ਦਿਓਲ ਟਵੀਟ ਕਰਦਾ ਕਿ ਮੇਰਾ ਇਹਦੇ ਨਾਲ, ਉਹਨੂੰ ਸਨੀ ਦਿਓਲ ਨੂੰ ਕੀ ਲੋੜ ਪਈ ਹੈ ਇਹਨੂੰ ਟਵੀਟ ਕਰਨ ਦੀ। ਇਹਨੇ ਭਰਾਵੋ ਇੰਨੀਆਂ ਕੁ ਚਾਲਾਂ ਚੱਲੀਆਂ, ਇੰਨੀਆਂ ਕੁ ਰਾਤ ਨੂੰ ਇਹਨੇ ਲਾਈਵ ਆਉਣਾ। ਫਿਰ ਦੱਸੋ ਸ਼ੰਭੂ ਬਾਰਡਰ 'ਤੇ ਮੈਨੂੰ ਉੱਥੇ ਕੋਈ ਸੌਂਹ ਖਾ ਕੇ ਕਹਿ ਦੇ, ਇਹ ਹੋਟਲ 'ਚ ਰਹਿੰਦਾ ਸੀ ਉੱਥੇ, 25 ਤਰੀਕ ਨੂੰ ਇਹ 3-3 ਵਾਰ ਕੱਪੜੇ ਬਦਲਦਾ, ਸਾਡੇ ਤਾਂ ਛਾਈਆਂ ਪੈ ਗਈਆਂ, ਇਹਦੇ ਰੰਗ ਚਿੱਟੇ ਦਾ ਚਿੱਟਾ, 3-3 ਵਾਰ ਕੱਪੜੇ ਬਦਲਣਾ, ਇਹ ਗਾਲਾਂ ਕੱਢਦਾ ਲੋਕਾਂ ਨੂੰ, ਹੱਥ ਸੈਨੇਟਾਈਜ਼ ਕਰਦਾ ਵੀ ਗੰਦੇ ਯੇ ਵੋ, ਉੱਥੇ ਰਹਿੰਦਾ ਨਹੀਂ ਸੀ ਜਦੋਂ ਉੱਥੇ ਵੀ ਧਰਨੇ 'ਚ ਵੀ ਲੋਕਾਂ ਨੇ ਰੌਲਾ ਪਾਇਆ। ਫਿਰ ਇਹ
टेंट लाया इन्हें, पर टेंट से माड़ा मोटा रहा फिर रात को फिर होटल चल जाता, एवें करता सिस्टम है। फिर तुम एक होर गल दस देना, जो इन्हें देखा भी ये तो कामयाब हो गया मोर्चा अज तो महीना क पेल ये फिर अग लाउंदा कि जिहड़ा बंदा कहिंदा सी कि सानू सोधा नहीं चाहीदियां सानू मतलब पहला तो बिल भी कहिंदा सी बिल बुल नहीं सानू तो वक्खरा मतलब साढ़े तो साढ़े अधिकार चाहिए। फिर जदों दिल्ली आपां कामयाब हो रहे सी जिहड़ा बंदा कहिंदा सी सोधा नहीं चाहीदियां, तुहानूं पता वीडियो इंट हाले भी पई है चैनलों के उत्ते इंटरव्यू की, ये आप बोल रहा है कि हुण बंदे नहीं मरवाने, तुसीं उदों भी इन्हें भड़काउण की कोशिश की, बंदे मरवाओगे जिहड़ियां सोधा देंदे ने उह सोधा लैके चल जाओ, फिर लोगों ने इहदा विरोध किया। फिर उदों ये इन्ना डर गया सी दोस्तो, इनू पुछो इनू कह सौ खा जे अपने बाप बाप की, ये लोगों ने क्यों नहीं दस, ये उदों पिछले महीने 10 दिन बॉम्बे भज गया। फिर विचों देखियो हर रोज़ लाइव आंदा ना, विचों एक 10 दिन ये लाइव नहीं होया, ये बॉम्बे भज गया। इन्ना इनू डर पै गया कि यार लोग मेरे विरोध च हो गए, ये बॉम्बे भज गया। बॉम्बे भजन तो 10 दिन बाद फिर आया, फिर ये निकलिया, इन्हें सारी उत्थे गेम प्लैन करके। होर तुहानू दस दां वड्डी गल, फिर अज जिहड़ा ऑन एयर चैनल है वह इहदा चैनल है, ये इस धरने दे विच चैनल लग्या। जिहड़ा बाहरों फंड आया सरकारां दे फंड कित्थों इन्हां नूं आए, कित्थों हरप्रीत देवगन उधरों बंदियां चों फंड आउंदा, हरप्रीत देवगन दे नाल रहिंदा दा प्रोड्यूसर है, उहदे नां ते चैनल है, ये ऑन एयर उहदे नां ते चैनल है। मक्कड़बाई नूं इन्हां ने, क्योंकि वह तो नौकरी करन वाला बंदा यार, उहनूं तां तनखाह देनी, उहनूं वध तनखाह मिली, चल गया ऑन एयर हरप्रीत देवगन दे नां चैनल है। हरप्रीत ये सारा उन्हां चैनल विच इन्हां ने चैनल लाया, क्योंकि इन्हां आपदी हाईलाइट करन लई, ते इक चैनल होर आ उहदा तुहानूं आपे पता लग जूगा, ठीक है ना। ये बई एक चैनल तक इन्होंने अपने लाए, इन्होंने हुण तक लोगों ये कोई स्पीच सुनो, लोगों को उकसाउण दी स्पीच है, तो सरकार दा ये सिर्फ कि एक तो जिहड़ी हिंदू वोट है भारत की पंजाब की सॉरी वह विरोध च हो जाए, वह पक्की बीजेपी की हो जाए, एक किसान मोर्चा फेल हो जाए, यदि सीधी दिल्ली कल मैनू ए दसो मोर्चे जे हैगा सी कोई वीडियो यदि मोर्चे नू लीड करते जो सवेरे तुरे हाँ, फिर दसो सारिया जथेबंदियां तुरन का टाइम 9-10 बजे के ਇਹ ਸਵੇਰੇ 8 ਵਜੇ ਤੁਰ ਪੈਂਦੇ ਆ। ਸਰਕਾਰ ਉਦੋਂ ਅਸੀਂ ਆਉਂਦੇ ਹਾਂ, ਸਾਡੀ ਐਂਟਰੀ ਹੁੰਦੀ ਹੈ 9 ਵਜੇ, ਅਸੀਂ ਆਉਣਾ ਸੀ ਉਹ ਪੂਰੇ 9 ਵਜੇ, ਪਹਿਲਾਂ ਅਸੀਂ ਨਾਲ ਹੀ ਗੁਰਦੁਆਰਾ ਉੱਥੇ ਖੜ੍ਹ ਗਏ, ਉੱਥੋਂ ਅਸੀਂ ਰੋਟੀ ਰੋਟੀ ਖਾ ਕੇ ਜਦੋਂ ਐਂਟਰੀ, ਤਾਂ ਉਦੋਂ ਤੱਕ ਤਾਂ ਇਹ ਬੰਦੇ ਲੰਘ ਚੁੱਕੇ ਸੀ, ਸੀਗਾ ਯਾਰ ਕਮਾਲ ਦੀ ਗੱਲ ਹੈ, ਇਹ ਤਾਂ ਟਾਈਮ ਨਾਲ ਤੁਰ ਪਏ, ਪੁਲਿਸ ਨੇ ਇਹਨਾਂ ਨੂੰ ਰੋਕਿਆ ਹੀ ਨਹੀਂ, ਜਦੋਂ ਟਾਈਮ 9 ਦਾ ਸੀ ਇਹਨਾਂ ਨੂੰ ਉੱਥੇ ਨਹੀਂ ਪੁਲਿਸ ਨੇ ਰੋਕਿਆ। ਅਤੇ ਜਿਹੜਾ ਕਹਿੰਦਾ ਨਾ ਵੀ ਮੈਂ ਕਿਵੇਂ ਉਕਸਾ ਗਿਆ, ਇਹ ਉੱਥੋਂ ਲੀਡ ਕਰ ਰਿਹਾ ਸੀ, ਵਿੱਚੋਂ ਅਸੀਂ ਬੰਦੇ 100-150 ਬੰਦੇ, ਇਹਨਾਂ ਨੂੰ ਪਤਾ ਸੀ ਜਿਹੜੇ ਜਿਹੜੇ ਬੰਦੇ ਮੋੜ ਸਕਦੇ ਆ ਲੋਕਾਂ ਨੂੰ, ਉਹਨਾਂ ਬੰਦਿਆਂ ਦੇ ਆਲੇ ਦੁਆਲੇ ਏਜੰਸੀਆਂ ਦੇ ਬੰਦੇ ਸੀ। ਇਹਦੇ ਨਾਲ ਟਰੈਕਟਰ ਦੇ ਉੱਤੇ ਉੱਥੇ ਇੱਕ ਬੰਦਾ ਬੈਠਾ ਨੀਲੀ ਪੱਗ ਵਾਲਾ, ਬੁਲਟ ਮੋਟਰਸਾਈਕਲ ਉੱਥੇ ਹੈ, ਉਹ ਬੁਲਟ ਮੋਟਰਸਾਈਕਲ 'ਤੇ ਸਾਡੇ ਨਾਲ ਨਾਲ ਜਾਂਦਾ ਰਿਹਾ ਬੰਦਾ, ਉਹ ਬੁਲਟ ਮੋਟਰਸਾਈਕਲ 'ਤੇ ਨਾਲ ਨਾਲ ਜਾਂਦਾ ਰਿਹਾ, ਉਹ ਬੰਦਾ ਮੁੜ ਕੇ ਫਿਰ ਇਹਦੇ ਨਾਲ ਕਿਵੇਂ, ਉਹ ਤਾਂ ਇਹਨਾਂ ਤੋਂ ਬਹੁਤ ਅਸੀਂ ਪਿੱਛੇ ਸੀ, ਅਤੇ ਉਹਦੇ ਨਾਲ ਉਦੋਂ ਜਾ ਕਿਵੇਂ ਜਾ ਰਲਿਆ। ਬਾਈ ਜੀ ਮੰਨ ਲਓ ਸਾਡੀ ਗੱਲ, ਮੰਨ ਲਓ ਇਹ ਬੰਦਾ RSS ਤੁਹਾਡੇ ਵਰਗੇ ਹੋ ਕੇ ਤੁਹਾਨੂੰ ਮਾਰਦੀ ਆ, RSS ਤਾਂ ਮਰਦਾਂ ਵਾਂਗੂ ਤੁਹਾਡੇ ਸਾਹਮਣੇ ਨਹੀਂ ਲੜਦੀ, ਇਹ ਬੰਦਿਆਂ ਨੇ ਤੁਹਾਨੂੰ ਬਦਨਾਮ ਕਰਨ ਲਈ, ਸਿੱਖ ਕੌਮ ਨੂੰ ਬਦਨਾਮ ਕਰਨ ਲਈ, ਮੋਰਚੇ ਨੂੰ ਫੇਲ ਕਰਨ ਲਈ, ਅਤੇ ਹਿੰਦੂ ਵੋਟ ਹੋਰ ਪੱਕੀ ਕਰਨ ਲਈ ਬੀਜੇਪੀ ਨੇ ਕੰਮ ਕੀਤਾ, ਉਹਨਾਂ ਦਾ ਬੰਦਾ, ਬੜੀਆਂ ਗੱਲਾਂ ਨੇ, ਬੜੀਆਂ ਗੱਲਾਂ ਨੇ। ਅਸੀਂ ਪਹਿਲੇ ਅਸੀਂ ਯਾਰ ਜਥੇਬੰਦੀਆਂ ਦਾ ਚੋਰ ਨੇ, ਅਸੀਂ ਕਲਾਕਾਰ ਚੋਰ ਸੀ, ਅਸੀਂ ਪਹਿਲੀ ਦੂਜੀ ਮੀਟਿੰਗ ਤੋਂ ਇਹਦੇ ਤੋਂ ਦੂਰ ਹੋ ਗਏ, ਅਸੀਂ ਕਿਉਂ ਦੂਰ ਹੋ ਗਏ। ਚਲ ਯਾਰ ਮੇਰਾ ਛੱਡੋ, ਕਮਰ ਗਰੇਵਾਲ ਤਾਂ ਛੁੱਟਣ ਆਇਆ, ਸਿੱਪੀ ਗਿੱਲਰੀ, ਜਸ ਬਾਜਵੇਰੀ, ਉਹ ਹਨ ਉਹ ਤਾਂ ਉਹਦਾ ਤਾਂ ਇਹਨਾਂ ਤੋਂ ਵੱਡਾ ਨਾਮ ਆ, ਉਹਨਾਂ ਦਾ ਕਿਉਂ ਦੂਰ ਹੋਏ, ਕੋਈ ਤਾਂ ਗੱਲ ਹੋਊਗੀ, ਕਿਉਂ ਚੁੱਪ ਹੋਏ। ਜਾਂ ਸਮਾਜ ਨਾਲ ਥੋੜ੍ਹੀ ਜਿਹੀ ਰੜਕ ਵੀ ਚੱਲੀ ਉਦੋਂ ਤੁਸੀਂ ਵਰਸੇ, ਪਰ ਅਸੀਂ ਚੁੱਪ ਕਰ ਗਏ ਕਿ ਨਹੀਂ ਯਾਰ ਆਪਾਂ ਕਿਸਾਨ ਮੋਰਚਾ ਨਹੀਂ ਫੇਲ ਕਰਨਾ, ਇਹ ਨਾ ਹੋ ਜਾਏ ਲੋਕ ਸਾਰਾ ਮੀਡੀਆ ਲੋਕ ਇੱਧਰ ਉਲਝ ਜਾਣ। ਅਤੇ ਉਹ ਹੁਣ ਤੁਸੀਂ ਦੱਸੋ ਪਿਛਲੇ ਹਫ਼ਤੇ ਤੋਂ ਬਿੱਲਾਂ ਦੀ ਗੱਲ ਹੋ ਰਹੀ ਹੈ, ਬਸ ਦੀਪ ਸਿੱਧੂ ਵਰਸੀ ਜਾ ਆ ਰੂਟ, ਹੁਣ ਲਾਲ ਕਿਲ੍ਹਾ, ਹੁਣ ਹਫ਼ਤਾ ਫੇਰ ਇੱਥੇ ਲੰਘ ਜਾਣਾ ਭਰਾਵੋ। ਕਦੇ ਚੋਰ ਕਹਿੰਦਾ ਵੀ ਮੈਂ ਚੋਰੀ ਕੀਤੀ ਹੈ, ਤੁਸੀਂ ਕਹਿੰਦੇ ਕਹਿੰਦਾ ਮੈਂ RSS ਦਾ ਬੰਦਾ ਨਹੀਂ, RSS ਦਾ ਬੰਦਾ ਕਹੂਗਾ ਵੀ ਮੈਂ RSS ਦਾ ਬੰਦਾ, ਬੀਜੇਪੀ ਦਾ ਬੰਦਾ ਥੋੜ੍ਹਾ ਕਹੂਗਾ ਮੈਂ ਬੀਜੇਪੀ ਦਾ ਬੰਦਾ, ਜਿਹੜਾ ਤੁਹਾਡਾ ਦੁਸ਼ਮਣ ਹੈ ਉਹ ਤੁਹਾਨੂੰ ਥੋੜ੍ਹਾ ਕਹੂਗਾ ਮੈਂ ਤੁਹਾਡਾ ਦੁਸ਼ਮਣ, ਉਹ ਕਹੂਗਾ ਯਾਰ ਨਹੀਂ ਯਾਰ ਮੇਰੇ ਤਾਂ, ਮੈਂ ਤਾਂ ਤੁਹਾਡਾ ਹੀ ਹਾਂ, ਅਤੇ RSS ਦਾ ਯਾਰ ਫਾਰਮੂਲਾ ਹੀ ਇਹ ਹੈ ਭਰਾਵੋ। ਕਿਸਾਨ ਜਥੇਬੰਦੀਆਂ ਇਹਨਾਂ ਨਾਲ ਰਲ ਕੇ ਆਪਾਂ ਬਿੱਲ ਰੱਦ ਕਰਾਉਣੇ ਨੇ, ਆਪਣਾ ਮਸਲਾ ਪਹਿਲਾਂ ਦੱਸੋ, ਆਪਣਾ ਮਸਲਾ ਬਿੱਲ ਰੱਦ ਕਰਾਉਣਾ, ਕੀ ਆਪਣੀ ਸਿੱਖੀ ਨੂੰ ਕੋਈ ਖਤਰਾ ਸੀ, ਕੀ ਆਪਾਂ ਸਿੱਖੀ ਦੀ ਹੋਂਦ ਦੀ ਲੜਾਈ ਲੜ ਰਹੇ ਸੀ, ਵੀ ਆਪਾਂ ਕੇਸਰੀ ਝੰਡਾ ਚਲਾਉਣਾ ਸੀ, ਕੀ ਪਹਿਲੀ ਗੱਲ ਲਾਲ ਕਿਲ੍ਹੇ 'ਤੇ ਜਾਣ ਦੀ ਗੱਲ ਸੀ, ਆਪਣਾ ਮਸਲਾ ਤਾਂ ਬਿੱਲ ਰੱਦ ਕਰਾਉਣਾ ਸੀ। ਇਹਨਾਂ ਨੇ ਹੁਣ ਸਿੱਖੀ ਵਰਸਿਸ, ਪਹਿਲਾਂ ਕਾਮਰੇਡ ਬਣਾਈ ਗਈ, ਹੁਣ ਸਿੱਖ ਵਰਸਿਸ ਦੇਸ਼ ਬਣਾ ਰਹੇ ਆ ਤੁਹਾਨੂੰ ਖਤਮ ਕਰਨ ਲਈ, ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣਾਉਣ ਲਈ, ਅਤੇ ਇਹ ਮਿਲ ਕੇ ਬਣਾਉਣਗੇ। ਇਹ ਮੈਂ ਜੇ ਕੋਈ ਗੱਲ ਝੂਠ ਕਰਦਾ ਹੋਊ ਨਾ, ਇੱਥੇ ਬੈਠੇ ਹੀ ਜਾਨ ਨਿਕਲ ਜੇ, ਮੈਨੂੰ ਗੋਲੀ ਮਾਰ ਦਿਓ ਯਾਰ। ਮੈਂ ਹੁਣ ਬਾਹਰਲੇ ਭਰਾਵਾਂ ਨੂੰ ਕਹਿਣਾ, ਬਾਹਰਲੇ ਸੱਜਣ ਸਾਡੇ ਭਾਵਕ ਹੋ ਕੇ ਉੱਥੇ ਕੁਝ ਕੁ ਜਿਹੜੀਆਂ
ਸਰਕਾਰਾਂ ਦੇ ਬਣ ਕੀ ਯਾਰ ਪੰਨੂ ਐਡੀਆਂ ਵੱਡੀਆਂ ਗੱਲਾਂ ਕਰਦਾ, ਉਹ ਗੁਰਸਿੱਖ ਕਿਉਂ ਨਹੀਂ ਗਾ, ਇਹ ਗੁਰਸਿੱਖ ਕਿਉਂ ਨਹੀਂ ਗਾ, ਇਹ ਕਹਿੰਦਾ ਮੈਂ ਪਰਨਾ ਗੱਲ 'ਚ ਪੜਿਆ। ਯਾਰ ਐਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਜਿਹਦੇ 'ਚ ਐਡਾ ਪ੍ਰਭਾਵ ਹੋਵੇ ਸਿੱਖੀ ਦਾ, ਅਤੇ ਉਹ ਦਾੜੀ ਨਾ ਰੱਖੇ ਅਤੇ ਉਹ ਕੇਸ ਨਾ ਰੱਖੇ ਅਤੇ ਪੱਗ ਨਾ ਬੰਨਦਾ ਹੋਵੇ, ਉਹ ਛਾਤੀਆਂ ਮੁੰਨਦਾ ਹੋਵੇ, ਅਸੀਂ ਤਾਂ ਪਲੀਤ ਹਾਂ, ਅਸੀਂ ਤਾਂ ਕੁੱਤੇ ਹਾਂ, ਕੰਜਰ ਹਾਂ, ਇਹ ਤਾਂ ਵੱਡੀਆਂ ਗੱਲਾਂ ਕਰਦੇ ਆ, ਇਹ ਐਵੇਂ ਦੇ ਬੰਦੇ ਹੋ, ਐਵੇਂ ਦੇ ਬੰਦੇ, ਐਵੇਂ ਦਾ ਸਿੱਖ ਹੋਊਗਾ। ਇਹਦੀ ਪਹਿਲੀ ਫਿਲਮ ਰਮਤਾ ਜੋਗੀ ਸਕੂਲ ਦੀ ਕੁੜੀ ਨਾਲ ਇਸ਼ਕ ਲੜਾਉਂਦਾ ਹੋਊਗਾ, ਜਿਹਦੇ 'ਤੇ ਸੰਤਾਂ ਦਾ ਪ੍ਰਭਾਵ ਹੋਊਗਾ, 16 ਸਾਲ ਦੀ ਕੁੜੀ 'ਤੇ ਸਕੂਲ ਦੀ 'ਤੇ ਗੇੜੇ ਮਾਰਦਾ ਹੋਊਗਾ, ਉਹੀਆਂ ਫਿਲਮਾਂ ਕਰੂਗਾ ਇਹ। ਮੈਂ ਕਹਿੰਦਾ ਹੁਣ ਵੇਲਾ ਜੋ ਹੋ ਗਿਆ ਆਪਾਂ ਬਚ ਗਏ, ਆਪਾਂ 95% ਕਾਮਯਾਬ, 5% ਸਿਰਫ ਸਰਕਾਰ ਕਾਮਯਾਬ ਹੋਈ, ਆਪਾਂ ਬਚ ਗਏ ਵੱਡੇ ਦੰਗਿਆਂ ਤੋਂ, ਆਪਣੀਆਂ ਪੁੱਤਾਂ ਨੂੰ ਮਰਾਉਣ ਤੋਂ ਬਚ ਗਏ, ਆਪਣਾ ਮੋਰਚਾ ਉੱਥੇ ਹੀ ਖੜ੍ਹਾ। ਮੇਰੀ ਦੋਸਤਾਂ ਨੂੰ ਜਿਹੜੇ ਹੁਣ ਕਹਿੰਦੇ ਸਹੀ ਕੀਤਾ ਨਿਸ਼ਾਨ ਝੂਲ 'ਤੇ, ਜਿੱਤ ਨਹੀਂ ਹੋਈ, ਜਿੱਦਣ ਬਿੱਲ ਰੱਦ ਹੋਣਗੇ ਨਿਸ਼ਾਨ ਗੁਰੂ ਸਾਹਿਬ ਦੇ ਆਪਣੇ ਆਪ ਝੂਲੇ ਜਾਣਗੇ, ਨਿਸ਼ਾਨ ਐਣੀ ਉਹ ਲਟਕਾ ਕੇ ਆ ਗਏ ਉੱਥੇ ਗੁਰੂ ਸਾਹਿਬ ਦਾ ਨਿਸ਼ਾਨ ਉਹਦੀ ਬੇਅਦਬੀ ਕਰਾਉਣ ਲਈ ਉੱਥੇ ਖੜ੍ਹਦੇ। ਅਤੇ ਮੇਰੀ ਭਰਾਵੋ ਤੱਤੇ ਬਿਆਨ ਦੇ ਕੇ ਨਾ ਭੜਕਾਓ ਨੌਜਵਾਨੀ ਨੂੰ, ਇੱਥੇ ਵਾਲੀ ਨੂੰ ਨਾ ਭੜਕਾਓ, ਨਹੀਂ ਮੁੰਡੇ ਮਰਾਉਣੇ, ਕੀ ਚਾਹੁੰਦੇ ਹੋ ਦੁਬਾਰਾ 84? ਇਹ ਕਹਿੰਦੇ ਨਾ ਇਨਾਮ ਰੱਖ ਦਿੰਦਾ ਪੰਨੂ ਕਿ 2.5 ਲੱਖ ਦਊਂਗਾ ਮੈਂ, $10,000 ਦਊਂ, ਕੀ ਭੇਜਦਾ ਇਹ ਕਹੋ ਨਾਮ ਜਿਹੜੇ ਇੰਨਾ ਪਹਿਲੇ ਜਦੋਂ ਆਪਣੇ ਖਾੜਕੂਬਾਦ ਵੇਲੇ ਜੇ ਪਹਿਲਾਂ ਉਦੋਂ ਮੂਵਮੈਂਟ ਵਾਲੇ 80-90 ਦੀ ਦੇ ਜਿਹੜੇ ਕੱਲੀਆਂ ਕੱਲੀਆਂ ਮਾਵਾਂ ਨੇ ਬਾਲਿਆਂ ਵਾਲੀਆਂ ਛੱਤਾਂ ਨੇ, ਉਹਨਾਂ ਨੂੰ ਕਦੇ ਪੈਸੇ ਭੇਜੇ ਇਹਨਾਂ ਨੇ? ਉਹਨਾਂ ਨੂੰ ਕਦੇ ਪੈਸੇ ਭੇਜੇ ਆ? ਇੱਥੇ ਮਾਵਾਂ ਦੇ ਅਥਰੂ ਸੁੱਕ ਗਏ, ਹੈਂ, ਸਾਰੀ ਜ਼ਿੰਦਗੀ ਰੋ ਰੋ ਕੇ ਬਾਦ ਟੁੱਟੇ, ਮਤਲਬ ਇੱਕ ਕੋਠੇ ਪਲਸਤਰ ਵੀ ਨਹੀਂ ਹੋਏ ਕੱਢਤੇ, ਉਹਨਾਂ ਦੀ ਕਿਸੇ ਨੇ ਵਾਸ ਲਈ ਆ ਅੱਜ ਤੱਕ? ਇੱਥੇ ਹੁਣ ਪੁੱਤ ਮਰਾਉਣ ਲੱਗੇ ਹੋ ਤੁਸੀਂ, ਜਿਹੜੇ ਪੰਜਾਬ ਤੋਂ ਬਾਹਰ ਬੈਠੇ ਆ ਸਿੱਖ, ਉਹ ਮਰਾਉਣੇ ਆ, ਬਿੱਲ ਰੱਦ ਕਰਾਉਣੇ ਆ ਕਿ ਕਿਸਾਨੀ ਜ਼ਮੀਨ ਬਚਾਉਣੀ ਆ, ਕਿ ਸਾਡੀ ਸਿੱਖੀ ਨੂੰ ਕੋਈ ਖਤਰਾ ਹੈ? ਜਿੱਦਣ ਬਿੱਲ ਰੱਦ ਹੋਣਗੇ ਦੁਨੀਆਂ 'ਚ ਝੂਲਦੀ ਹੈ ਸਿੱਖੀ, ਦੁਨੀਆਂ 'ਚ ਸਿੱਖ ਕੌਮ ਦੀ ਇੱਜ਼ਤ ਹੈ, ਜੋ ਅਸੀਂ ਚੰਗੇ ਕੰਮ ਕਰਦੇ ਹਾਂ, ਚਾਹੇ ਲੰਗਰਾਂ ਦੀ ਚਾਹੇ ਸੇਵਾ ਦੀ, ਅਤੇ ਅੱਜ ਇਹ ਬਦਨਾਮ ਕਰਨ ਨੂੰ ਲੱਗੇ ਨੇ, ਇਹ ਸਰਕਾਰ ਦੇ ਨਾਲ ਮਿਲ ਕੇ ਖੇਡਦੇ ਆ, ਇਹਨਾਂ ਨੂੰ ਕੋਈ ਸਿੱਖੀ ਦਾ ਦਰਦ ਨਹੀਂ ਆ ਭਰਾਓ, ਇਹ ਮਾਰਨਾ ਚਾਹੁੰਦੇ ਆ ਸਾਨੂੰ, ਤਾਂ ਤੁਸੀਂ ਮਰ ਰਹੇ ਹੋ ਇਹਨਾਂ ਦੀਆਂ ਭਾਵਨਾ 'ਚ ਆ ਕੇ, ਇਹ ਤੁਹਾਨੂੰ ਭਾਵਨਾ 'ਚ ਲੈ ਕੇ ਮਾਰ ਰਹੇ ਆ, ਕਿਉਂ ਨਹੀਂ ਆਪਣੇ ਯਾਰ ਦਿਮਾਗ ਵਰਤਦੇ? ਹੁਣ ਨਾ ਗਰਮ ਕਮੈਂਟ ਪਾਓ, ਨਾ ਗਰਮ ਗਰਮ ਪੋਸਟਾਂ ਪਾਓ, ਨਹੀਂ ਪੁੱਤ ਮਰਾਉਣੇ, ਮੇਰੀ ਬੇਨਤੀ ਹੈ ਆਪਾਂ ਬਿੱਲ ਰੱਦ ਕਰਾਉਣੇ ਨੇ, ਆਪਾਂ ਲੜਾਈ ਆਪਣੀ ਕਿਸਾਨੀ ਦੀ ਹੈ, ਆਪਣੇ ਆਪਾਂ ਸਾਰੇ ਕਿਸਾਨੀ ਦੀ ਲੜਾਈ ਲੜ ਰਹੇ ਹਾਂ, ਕਿਸਾਨੀ ਦੀ ਆਪਾਂ ਲੜਨਾ, ਆਪਾਂ ਜਿੱਤਣੀ ਹੈ ਜੰਗ, ਅਤੇ ਆਪਾਂ ਗੁਰੂ ਸਾਹਿਬ ਨੇ ਤਾਂ ਆਪਣੀ ਇੰਨੀ ਇੱਜ਼ਤ ਬਣਾ ਦੇਣੀ ਹੈ ਦੁਨੀਆਂ 'ਚ ਕਿ ਦੁਨੀਆਂ ਯਾਦ ਕਰੂਗੀ ਕਿ ਸਿੱਖ ਕੌਮ ਨੇ ਅਗਵਾਈ ਕੀਤੀ, ਕਿਸਾਨ 'ਚੋਂ ਸਿੱਖਾਂ ਨੇ ਅਗਵਾਈ ਕੀਤੀ, ਅਤੇ ਸਾਰੇ ਦੇਸ਼ ਨੂੰ ਨਾਲ ਲੈ ਕੇ ਉਹਨਾਂ ਨੇ, ਹਿੰਦੂ ਨੂੰ, ਮੁਸਲਮਾਨ ਨੂੰ, ਸਿੱਖ ਨੂੰ, ਈਸਾਈ ਨੂੰ ਨਾਲ ਲੈ ਕੇ ਸਿੱਖਾਂ ਨੇ ਬਿੱਲ ਰੱਦ ਕਰਵਾਏ ਅਤੇ ਜੰਗ ਜਿੱਤੀ। ਆਪਣੀ ਤਾਂ ਇਹ ਇੰਨੀ ਸੋਭਾ ਹੋਣੀ, ਆਪਣਾ ਤਾਂ ਦੁਨੀਆਂ ਆਪਾਂ ਨੂੰ ਸਲੂਟ ਕਰੂਗੀ, ਆਪਾਂ ਤਾਂ ਨਾ ਦੁਨੀਆਂ 'ਤੇ ਰਾਜ ਕਰਨਾ ਕਿ ਆਪਾਂ ਯਾਰ ਇੱਥੋਂ ਤੱਕ ਰਹਿ ਜਾਣਾ, ਆਪਾਂ ਮੰਡੀਆਂ ਨੂੰ ਪੜ੍ਹਾ ਕੇ ਆਪਾਂ ਕਿੱਥੋਂ ਆਪਣੀਆਂ ਜ਼ਮੀਨਾਂ ਬਚਾਉਣੀਆਂ? ਨਾ ਗਰਮ ਪੋਸਟਾਂ ਪਾਓ, ਨਾ ਇਸ ਬੰਦੇ ਨੂੰ, ਨਾ ਇਸ ਬਹਿਰੂਪੀਏ ਨੂੰ ਚਾੜੋ ਸਿਰ 'ਤੇ, ਨਾ ਚਾੜੋ, ਅਸੀਂ ਗਲਤ ਨਹੀਂ ਹਾਂ, ਨਾ ਗਰਮ ਪੋਸਟਾਂ ਪਾਓ, ਆਪਣੇ ਬਜ਼ੁਰਗ ਨੇ ਯਾਰ, ਆਪਣੇ ਨਾਲ ਨੇ, ਕੁਝ ਗਲਤ ਹੋਊਗਾ ਤੁਹਾਡੇ ਤੋਂ ਪਹਿਲਾਂ ਸਭ ਬੋਲਾਂਗੇ, ਅਸੀਂ ਨਹੀਂ ਸੀ ਬੋਲ ਰਹੇ, ਅਸੀਂ ਯਾਰ ਕਿਸੇ ਨੇ ਯਾਰ ਖਿੰਡ ਖੇਡਣਾ ਹੋਵੇ, ਪਰ ਹੁਣ ਵੇਲਾ ਨਹੀਂ ਚੁੱਪ ਰਹਿਣ ਦਾ, ਹੁਣ ਵੇਲਾ ਨਹੀਂ ਚੁੱਪ ਰਹਿਣ ਦਾ ਭਰਾਵੋ, ਤੁਹਾਨੂੰ ਪਤਾ ਹੀ ਨਹੀਂ ਤੁਹਾਨੂੰ ਕਿਵੇਂ ਮਾਰ ਰਿਹਾ, ਤੁਹਾਨੂੰ ਜਿਵੇਂ ਬਾਦਲ ਤੁਹਾਡੇ ਨਾਲ ਮਿੱਠਾ ਹੋ ਕੇ ਤੁਹਾਨੂੰ ਲੁੱਟਿਆ, ਅਤੇ ਹੁਣ ਪਤਾ ਲੱਗਿਆ ਨਾ ਕਿ ਉਹ ਗਲਤ ਬੰਦਾ ਸੀ, ਬੀਜੇਪੀ ਨੂੰ ਪੰਜਾਬ 'ਚ RSS ਦੀ ਐਂਟਰੀ ਕਰਾਉਣ ਵਾਲਾ ਉਹ ਹੈ ਨਾ, ਅਤੇ ਇਹ ਬੰਦਾ ਹੁਣ ਇਹਨੂੰ ਵਧਾਉਣ ਵਾਲਾ, ਇਹਨੂੰ ਵਧਾਉਣ ਫੈਲਾਉਣ ਵਾਲਾ ਇਹ ਬੰਦਾ, ਇਹਦੇ ਤੋਂ ਬਚ ਜਾਓਗੇ ਹੁਣੇ ਚੰਗਾ, ਨਹੀਂ ਤਾਂ ਇੱਥੇ ਤੁਹਾਨੂੰ ਸਰਕਾਰ ਸਰਕਾਰ ਬੀਜੇਪੀ ਆਈ ਲਓ, ਜਿਹਦੇ ਮਗਰ ਲੱਗੇ ਰਹੋਗੇ। ਮੈਂ ਪੱਗ ਰੱਖਦਾ, ਪਰਨਾ ਰੱਖਦਾ ਤੁਹਾਡੇ ਸਿਰ 'ਚ, ਤੁਹਾਡੇ ਪੈਰਾਂ 'ਚ ਬਾਹਰਲਿਆਂ ਭਰਾਵਾਂ ਦੇ ਰੱਖਦਾ, ਇਹਦੇ ਮਗਰ ਨਾ ਲੱਗੋ, ਆ ਮੇਰੀ ਲਾਜ, ਇਹਦੀ ਲਾਜ ਰੱਖ ਲਓ, ਆ ਇੱਜ਼ਤ ਦੀ ਲਾਜ ਰੱਖ ਲਓ, ਕੀ ਤੁਹਾਨੂੰ ਕੀ ਪੱਟੀ ਹੈ, ਤੁਹਾਨੂੰ ਕੀ ਪੱਟੀ ਹੈ, ਕਿਹੜੀਆਂ ਭਾਵਨਾ 'ਚ ਵਏ ਪਏ ਹੋ ਤੁਸੀਂ? ਅਸੀਂ ਪਾਗਲਾਂ ਜਿਹੜੇ ਧਰਤੀ 'ਤੇ ਫੇ 4 ਮਹੀਨਿਆਂ ਤੋਂ ਪਿੱਟੀ ਜਾਂਦੇ ਹਾਂ, ਫਿਰੀ ਜਾਂਦੇ ਹਾਂ, ਅਸੀਂ ਵਕਾਊ ਹਾਂ? ਇੱਕ ਬੰਦਾ ਸਹੀ ਹੈ, ਸਾਰੀ ਦੁਨੀਆ ਵਕਾਊ ਹੈ, 40 ਬੰਦੇ ਵਕਾਊ ਨੇ, ਆ ਸਾਰੇ ਕਲਾਕਾਰ ਵਕਾਊ ਨੇ, ਇੱਕ ਬੰਦਾ ਸਹੀ ਹੈ? ਜੇ ਅਸੀਂ ਬੋਲਦੇ ਹਾਂ ਤੁਸੀਂ ਕਹਿੰਦੇ ਹੋ ਯਾਰ ਪਬਲਿਸਿਟੀ ਲਈ ਕਰਦੇ ਹੋ, ਜੇ ਸੱਚ ਬੋਲਦੇ ਹਾਂ ਇਹ ਤਾਂ ਤੁਸੀਂ ਉਹਦੀ ਬਦਨਾਮੀ ਕਰਦੇ ਹੋ ਆਪਦੀ ਪਬਲਿਸਿਟੀ ਲਈ। ਕੀ ਪਬਲਿਸਿਟੀ ਯਾਰ, ਸਾਡੀਆਂ ਜ਼ਮੀਨਾਂ ਨਹੀਂ ਰਹਿਣਗੀਆਂ, ਸਾਡੀ ਹੋਂਦ ਹੀ ਨਹੀਂ ਰਹੂ, ਜੇ ਸਾਡੀ ਜ਼ਮੀਨ ਹੈ ਤਾਂ ਸਾਡੀ ਹੋਂਦ ਆ, ਕੀ ਅਸੀਂ ਕੀ ਚੱਟਣਾ ਪਬਲੀਆਂ ਸਿਟੀਆਂ ਨੂੰ ਯਾਰ? ਭਰਾਓ ਨਰਮ, ਸਿਰਫ ਬਿੱਲਾਂ ਬਿੱਲ ਰੱਦ ਦੀ ਗੱਲ ਕਰੋ, ਪਿਆਰ ਦੀ ਗੱਲ ਕਰੋ, ਹਰਿਆਣੇ ਵਾਲੇ ਹੋਰ ਹਿੰਦੂ ਕਮਿਊਨਿਟੀ ਨੂੰ ਭਾਈ ਉਹਨਾਂ ਨੂੰ ਸਮਝਾਓ ਕਿ ਨਹੀਂ ਇਹ ਸਰਕਾਰ ਨੇ ਕੀਤਾ, ਅਸੀਂ ਨਹੀਂ ਕੁਛ ਕੀਤਾ, ਅਸੀਂ ਨਹੀਂ ਕੁਛ ਕੀਤਾ, ਅਤੇ ਸੱਚੀ ਅਸੀਂ ਨਹੀਂ ਕੁਛ ਕੀਤਾ, ਨਹੀਂ ਤਾਂ ਆਪਣੇ
ਜਿਹੜੇ ਪੰਜਾਬ ਤੋਂ ਬਾਹਰ ਧੀਆਂ ਪੁੱਤ ਇਹਨਾਂ ਨੇ ਮਰਾਣੇ ਨੇ, ਬੀਜੇਪੀ ਹਮੇਸ਼ਾ ਹੀ ਕਰਦੀ ਆਈ ਹੈ, ਦੰਗੇ ਕਰਦੀ ਆਈ ਹੈ, ਦੁਬਾਰਾ ਨਾ ਲਾਸ਼ਾਂ ਦੇ ਢੇਰ 'ਤੇ ਨਾ ਅੱਗ ਲਾਓ, ਬਰੂਦ 'ਤੇ ਬੈਠੇ ਹਾਂ ਜਿਹੜੇ 'ਤੇ ਨਾ ਅੱਗ ਲਾਓ, ਨਾ ਭਾਵਕ ਹੋਵੋ, ਦਿਮਾਗ ਖੋਲ੍ਹੋ, ਭਾਵਨਾਵਾਂ 'ਚ ਨਾ ਵਹੋ, ਇਹ ਤੁਹਾਡੀਆਂ ਭਾਵਨਾਵਾਂ ਨਾਲ ਖੇਡ ਕੇ ਤੁਹਾਡੇ ਵਰਗੀਆਂ ਗੱਲਾਂ ਕਰਕੇ ਤੁਹਾਨੂੰ ਮਾਰਦੇ ਨੇ। ਆਹ ਮੇਰੇ ਹੱਥ ਜੜਾ ਲਓ, ਪੈਰ ਹੀ ਪੈਣਾ ਤੁਹਾਡੇ, ਜੇ ਮੇਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਫਾਂਸੀ ਦੇ ਦਿਉ, ਚੌਂਕ 'ਚ ਲਟਕਾ ਦਿਉ, ਚੌਂਕ 'ਚ ਲਟਕਾ ਦਿਉ, ਸਾਨੂੰ ਸਾਰਿਆਂ ਨੂੰ ਲਟਕਾ ਦਿਉ, ਮਾਰ ਦਿਉ ਸਾਰੀਆਂ ਜਥੇਬੰਦੀਆਂ ਦੇ ਆਗੂ ਨੂੰ, ਮਾਰ ਦਿਉ ਸਾਨੂੰ ਕਲਾਕਾਰਾਂ ਨੂੰ, ਤਿੰਨਾਂ ਚਾਰਾਂ ਨੂੰ ਜਿਹੜੇ ਨਾਲ ਲੱਗੇ ਹਾਂ, ਮਾਰ ਦਿਉ ਸਾਨੂੰ। ਫਿਰ ਨਾ ਕਰੋ ਯਾਰ, ਆਪਾਂ ਬਿੱਲ ਰੱਦ, ਆਪਾਂ ਜ਼ਮੀਨ ਨਾਲ ਕਿਸਾਨੀ ਬਚਾਉਣੀ ਹੈ ਯਾਰ, ਆਪਾਂ ਸਾਰੇ ਭਾਈਚਾਰੇ ਦੇ ਨਾਲ ਰਹਿ ਕੇ ਦੁਨੀਆਂ 'ਚ ਸਿੱਖਾਂ ਦੀ ਇੱਜ਼ਤ ਬਣਾਉਣੀ ਹੈ, ਰੋਲਣਾ ਨਹੀਂ ਸਿੱਖੀ ਨੂੰ, ਮੁੰਡੇ ਨਹੀਂ ਮਰਵਾਉਣੇ ਆਪਾਂ ਯਾਰ, ਨਾ ਲੱਗੋ ਬਹਿਰੂਪੀਆਂ ਮਗਰ।